ਅਮਰ ਆਰਟਸ ਪੇਸ਼ ਕਰਦੇ ਹਨ ਏਕਮ ਰੇਡੀਓ। ਏਕਮ ਰੇਡੀਓ ਪ੍ਰੋਗਰਾਮ ਵੇਖ ਅਤੇ ਸੁਣ ਰਹੇ ਸਾਰੇ ਹੀ ਸਰੋਤਿਆਂ ਅਤੇ ਦਰਸ਼ਕਾਂ ਨੂੰ ਅਮਰਜੀਤ ਸਿੰਘ ਰਾਏ ਵੱਲੋਂ ਸਤਿਕਾਰ ਅਤੇ ਮੁਹੱਬਤ ਨਾਲ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਪ੍ਰੋਗਰਾਮ 'ਚ ਬਹੁਤ ਬਹੁਤ ਸਵਾਗਤ। ਜੀ ਆਇਆਂ ਨੂੰ। ਸਟੂਡੀਓ 'ਚ 3:01 ਹੋ ਗਿਆ ਔਰ ਤਕਰੀਬਨ 1 ਘੰਟੇ ਲਈ 4 ਵਜੇ ਤੱਕ ਪ੍ਰੋਗਰਾਮ ਤੁਹਾਡੇ ਨਾਲ ਰਹੇਗਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਵੀ ਸਾਡਾ ਸਾਥ ਦਿਓਗੇ। ਮੌਸਮ ਬਾਹਰ ਚੰਗਾ ਹੋਇਆ ਹੈ। ਘਾਹ ਹੁਣ ਹਰਾ ਹੋਣ ਲੱਗ ਜਾਣਾ ਹੈ, ਦਰੱਖਤਾਂ ਨੂੰ ਪੱਤੇ ਲੱਗਣ ਲੱਗ ਜਾਣੇ ਆ, ਫੁੱਲ ਲੱਗਣ ਲੱਗ ਜਾਣੇ ਆ। ਸੋ ਸਮਰ ਆ ਗਈ ਹੈ। ਇਹਦੇ ਨਾਲ ਨਾਲ ਜਿਹੜਾ ਪਿਛਲਾ ਸਾਲ ਅਸੀਂ ਬੜਾ ਔਖਾ ਕੱਢਿਆ ਹੈ, ਤੋ ਐਤਕੀ ਲੱਗਦਾ ਹੈ ਕਿ ਕੋਵਿਡ-19 ਦੀ ਜਿਹੜੀ ਦਵਾਈ ਹੈ, ਵੈਕਸੀਨ ਹੈ, ਉਹ ਵੱਖ-ਵੱਖ ਥਾਵਾਂ 'ਤੇ ਲੱਗਣੀ ਸ਼ੁਰੂ ਹੋ ਗਈ ਹੈ। ਸਾਡੇ ਬਰੈਂਪਟਨ ਦੇ ਵਿੱਚ ਵੀ ਜਿਹੜੇ 75 ਸਾਲ ਤੱਕ ਦੇ ਲੋਕ ਨੇ ਉੱਪਰ ਜਿਹੜੇ ਆ, ਉਹਨਾਂ ਨੂੰ ਵੈਕਸੀਨ ਜਿਹੜੀ ਆ ਅੱਜ ਕੱਲ੍ਹ 'ਚ ਜਿਹੜੀ ਲੱਗ ਜਾਣੀ ਆ, ਤੋ ਫਿਰ ਉਸ ਤੋਂ ਬਾਅਦ ਹੇਠਲਿਆਂ ਦੀ ਵਾਰੀ ਆਈ ਜਾਣੀ ਆ। ਤੋ ਫਟਾਫਟ ਇਹ ਕੰਮ ਨਿਬੜੇ ਅਤੇ ਲੋਕ ਆਪਣੇ ਕੰਮਾਂ ਕਾਰਾਂ 'ਤੇ ਸੁੱਖ ਸਬੀਲੀ ਦੇ ਨਾਲ ਕੰਮ ਕਰਨ, ਇੰਜੋਏ ਕਰਨ। ਮੌਸਮ ਨੂੰ, ਮੇਲਿਆਂ ਨੂੰ, ਖੇਡ ਮੇਲੇ ਬੜੇ ਮਿਸ ਕਰਦੇ ਨੇ ਲੋਕ, ਕਬੱਡੀ ਨੂੰ ਮਿਸ ਕਰਦੇ ਨੇ। ਹੋਰ ਮੇਲੇ ਜਿਹੜੇ ਸ਼ੋਜ਼ ਹੁੰਦੇ ਆ ਸਮਰ ਦੇ ਵਿੱਚ, ਉਹ ਨਗਰ ਕੀਰਤਨ ਆਪਣੇ ਮਈ ਦੇ ਵਿੱਚ ਅਤੇ ਅਪ੍ਰੈਲ ਦੇ ਆਖਰੀ ਹਫ਼ਤੇ 'ਚ ਹੁੰਦੇ ਆ, ਉਹ ਮਿਸ ਹੋ ਜਾਣੇ ਆ। ਤੋ ਵੈਨਕੂਵਰ ਦੇ ਵਿੱਚ ਜਿਹੜਾ ਵੱਡਾ ਨਗਰ ਕੀਰਤਨ ਹੁੰਦਾ ਹੈ, ਉਹ ਤਾਂ ਪ੍ਰਬੰਧਕਾਂ ਨੇ ਕਹਿ ਦਿੱਤਾ ਕਿ ਇਸ ਵਾਰੀ ਹਾਲੇ ਨਹੀਂ ਕੱਢਿਆ ਜਾਊਗਾ। ਹੋ ਸਕਦਾ ਹੈ ਜੇ ਸਭ ਕੁਝ ਠੀਕ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਨਾਊਂਸਮੈਂਟ ਆਵੇ, ਪਰ ਫਿਲਹਾਲ ਇਹ ਜਿਹੜੇ ਸਾਰੇ ਇੱਦਾਂ ਦੇ ਪ੍ਰੋਗਰਾਮ ਨੇ ਉਹ ਪੋਸਟਪੋਨਡ ਨੇ। ਔਰ ਅਸੀਂ ਦੁਆ ਅਰਦਾਸ ਕਰਦੇ ਹਾਂ ਮਾਲਕ ਅੱਗੇ ਕਿ ਇਹ ਛੇਤੀ ਹੀ ਮੁੜ ਕੇ ਜਿਹੜੀਆਂ ਬਹਾਰਾਂ ਰੁੱਸੀਆਂ ਹੋਈਆਂ ਨੇ ਥੋੜ੍ਹੀਆਂ ਜਿਹੀਆਂ ਪਿਛਲੇ ਸਾਲ ਤੋਂ, ਇਹ ਦੁਬਾਰਾ ਠੀਕ ਹੋ ਜਾਣ। ਅਦਰਵਾਈਜ਼ ਜ਼ਿੰਦਗੀ ਜਿਹੜੀ ਹੈ ਉਹ ਚੱਲਦੀ ਹੀ ਰਹਿੰਦੀ ਹੈ। ਔਰ ਬੰਦਿਆਂ ਨੂੰ ਥੋੜ੍ਹੀ ਜਿਹੀ ਆਦਤ ਪੈ ਗਈ ਹੈ ਇਹਨਾਂ ਦਿਨਾਂ ਵਿੱਚ, ਲੋਕਾਂ ਨੂੰ, ਹੈ ਨਾ, ਇਨਸਾਨਾਂ ਨੂੰ ਡਾਊਟ ਆ ਬਹੁਤ ਸਾਰੇ ਲੋਕਾਂ ਨੂੰ ਕਿ ਦੁਬਾਰਾ ਜਿਹੜੀ ਆ ਉਸੇ ਤਰ੍ਹਾਂ ਦੀ ਜ਼ਿੰਦਗੀ ਹੋਊਗੀ, ਕੰਮਾਂ ਕਾਰਾਂ 'ਤੇ ਲੋਕ ਆਉਣਗੇ। ਕਿਉਂਕਿ ਬਹੁਤੇ ਲੋਕਾਂ ਨੂੰ ਤਾਂ ਇਹ ਪੈ ਗਿਆ ਕਿ ਚੱਲ ਯਾਰ ਰੋਟੀ ਮਿਲੀ ਜਾਂਦੀ ਹੈ, ਕੀ ਫਰਕ ਪੈਂਦਾ। ਤੁਹਾਨੂੰ ਪਤਾ ਲੜਾਈਆਂ ਝਗੜੇ ਵੱਧ ਗਏ ਪਿਛਲੇ ਦਿਨਾਂ ਦੇ ਵਿੱਚ। ਜਿਹੜੇ ਘਰ ਹੀ ਰਹਿੰਦੇ ਸੀ ਲੋਕ, ਕੰਮ 'ਤੇ ਜਾਂਦੇ ਹੀ ਨਹੀਂ ਸੀ, ਲੜਾਈਆਂ ਵੱਧ ਗਈਆਂ, ਪਾਪੂਲੇਸ਼ਨ ਵੀ ਉਹਦੇ ਨਾਲ ਵੱਧ ਗਈ, ਡਾਈਵੋਰਸ ਰੇਟ ਵੀ ਉਹਦੇ ਨਾਲ ਵੱਧ ਗਿਆ, ਕਈ ਕੁਛ ਹੀ ਵਧਿਆ। ਅਨਇੰਪਲੋਇਮੈਂਟ ਤਾਂ ਵਧਣੀ ਸੀ, ਪਰ ਰੀਅਲ ਅਸਟੇਟ ਜਿਹੜੀ ਆ ਉਹ ਬੜੀ ਹੌਟ ਚੱਲਦੀ ਹੈ। ਹੁਣ ਥੋੜ੍ਹਾ ਜਿਹਾ ਫਰਕ ਪੈਣ ਲੱਗ ਪਿਆ ਉੱਦਾਂ, ਪਰ ਦੇਖੀਏ ਆਗੇ ਆਗੇ ਹੋਤਾ ਹੈ ਕਿਆ। ਤੋ ਮੇਰਾ ਖਿਆਲ ਹੈ ਕਿ ਬੰਦੇ ਨੂੰ ਗਤੀਸ਼ੀਲ ਰਹਿਣਾ ਚਾਹੀਦਾ ਹੈ, ਮਤਲਬ ਕਿ ਉਹਨੂੰ ਕੁਝ ਨਾ ਕੁਝ ਕਰਦੇ ਹੀ ਰਹਿਣਾ ਚਾਹੀਦਾ। ਜ਼ਰੂਰੀ ਨਹੀਂ ਕਿ ਜੇ ਤੁਹਾਨੂੰ ਕੰਮ ਤੋਂ ਛੁੱਟੀ ਹੋਏ ਤਾਂ ਸੁੱਤੇ ਹੀ ਰਹੋ, ਹੈ ਨਾ, ਡੇ ਨਾਈਟ। 8 ਘੰਟੇ ਸੌਣਾ ਵੀ ਬੜਾ ਜ਼ਰੂਰੀ ਹੈ, ਪਰ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ ਹੈ। ਕੋਈ ਐਕਸਰਸਾਈਜ਼ ਕਰ ਲਵੇ ਜਾਂ ਕੋਈ ਬੈਕਯਾਰਡ ਦੇ ਵਿੱਚ ਕੰਮ ਕਰ ਲਓ, ਨਹੀਂ ਤਾਂ ਹੋਰ ਇੰਨੇ ਪ੍ਰੋਜੈਕਟ ਹੁੰਦੇ ਨੇ ਨਿੱਕੇ ਨਿੱਕੇ, ਤੁਸੀਂ ਉਹਨਾਂ 'ਤੇ ਕੰਮ ਕਰ ਸਕਦੇ ਹੋ ਘਰੇ। ਤੋ ਲਓ ਇੱਕ ਤੁਹਾਨੂੰ ਗੀਤ ਸੁਣਾਉਂਦੇ ਹਾਂ। ਬੰਦੇ ਦੀ ਜ਼ਿੰਦਗੀ ਬੜੀ ਛੋਟੀ ਆ, ਇਹਦੇ ਵਿੱਚ ਜਿੰਨਾ ਤੁਸੀਂ ਵੱਧ ਤੋਂ ਵੱਧ ਕੁਝ ਸਾਰਥਿਕ ਅਤੇ ਕੁਝ ਪੋਜ਼ੀਟਿਵ ਜਿਹੜਾ ਕਰ ਲਓਗੇ, ਕਿਸੇ ਲਈ ਕਰ ਲਓਗੇ, ਲੋਕ ਤੁਹਾਨੂੰ ਬਾਅਦ ਵਿੱਚ ਚੰਗਾ ਕਹਿਣਗੇ। ਤੋ ਇਹੀ ਗੱਲ ਨਹੀਂ ਵੀ ਤੁਸੀਂ ਸੁੱਤੇ ਹੀ ਰਹੋ, ਕੁਝ ਨਾ ਕੁਝ ਨਵਾਂ ਕਰਨਾ ਚਾਹੀਦਾ। ਨੰਦ ਲਾਲ ਜੀ ਦਾ ਇੱਕ ਦੋਹਰਾ ਅਸੀਂ ਗਾਉਂਦੇ ਹੁੰਦੇ ਸਾਂ ਜਦੋਂ ਉੱਥੇ ਹੁੰਦੇ ਸਾਂ, ਬਹੁਤ ਕਮਾਲ ਦਾ ਦੋਹਰਾ ਹੈ ਉਹ। ਉਹ ਕਹਿੰਦੇ ਨੇ ਕਿ ਦੁਨੀਆ ਪੰਧ ਨਿਬੇੜੇ ਗਾਫਲ, ਤੂੰ ਦੁਸ਼ਾਲੇ ਤਾਣੇ। ਜੋਗੀ ਸਾਹਿਬ ਨੇ ਇੱਕ ਕਵਿਤਾ ਲਿਖੀ ਸੀ ਨਾ, ਚੰਦ ਉੱਤੇ ਹਲ ਵਾਹੁਣ ਲਈ ਜੱਟਾਂ ਨੇ ਹਿੰਮਤ ਕੀਤੀ ਹੈ। ਕੁਝ ਅੱਗੇ ਦਾ ਕੰਮ ਕਰਨਾ ਚਾਹੀਦਾ ਨਾ, ਕੁਝ ਨਵਾਂ ਕੰਮ ਕਰਨਾ ਚਾਹੀਦਾ ਹੈ। ਉਹ ਹੁੰਦਾ ਸੀ ਕਿ ਦੁਨੀਆ ਪੰਧ ਨਿਬੇੜੇ ਗਾਫਲ, ਤੂੰ ਦੁਸ਼ਾਲੇ ਤਾਣੇ, ਜੋ ਬੀਤੀ ਨੂੰ ਰਹਿਣ ਝੂਰਦੇ ਉਹ ਨਹੀਂ ਲੋਕ ਸਿਆਣੇ। ਪਿਛਲੀ ਹੋਈ ਪਿੱਛੇ ਨਾਲ ਬੀਤੀ, ਹੁਣ ਅੱਗੇ ਵਕਤ ਸੰਭਾਲੋ, ਅੱਗੇ ਸਮਝ ਚਲੋ ਨੰਦ ਲਾਲਾ, ਛੱਡ ਕੇ ਖਿਆਲ ਪੁਰਾਣੇ। ਤੋ ਉਹ ਕਹਿੰਦੇ ਸੀ ਕਿ ਅੱਗੇ ਸੋਚ ਸਮਝ ਕੇ ਚੱਲੋ, ਪੁਰਾਣੇ ਖਿਆਲਾਂ ਨੂੰ ਛੱਡ ਦੇਣਾ ਚਾਹੀਦਾ, ਉਹਨਾਂ ਤੋਂ ਸਿਰਫ ਲੋਅ ਲੈਣੀ ਚਾਹੀਦੀ ਆ। ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਮੈਂ ਤੁਹਾਨੂੰ ਦੱਸਾਂ
ਬਰੈਂਪਟਨ ਨਾਰਥ ਤੋਂ ਸਾਡੇ ਬਹੁਤ ਹੀ ਚੰਗੇ MPP ਨੇ ਓਨਟਾਰੀਓ ਗਵਰਨਮੈਂਟ ਦੇ ਵਿੱਚ, ਮਿਸਟਰ ਕੈਵਨ ਯਾਰਡੇ। ਉਹਨਾਂ ਦੇ ਨਾਲ ਛੋਟੀ ਜਿਹੀ ਗੱਲਬਾਤ ਕਰਾਂਗੇ 3:15 ਵਜੇ, ਹੁਣੇ ਹੀ ਕਰਾਂਗੇ 10 ਮਿੰਟਾਂ ਤੋਂ ਬਾਅਦ। ਸੋ ਗੀਤ ਸੁਣਦੇ ਹਾਂ, ਉਹਨਾਂ ਦੇ ਨਾਲ ਗੱਲਬਾਤ। ਜੇ ਤੁਹਾਡਾ ਕੋਈ ਸਵਾਲ ਹੋਵੇ, 2-4 ਸਵਾਲ ਉਹਨਾਂ ਨੂੰ ਪੁੱਛਾਂਗੇ। ਜ਼ਿਆਦਾ ਸਮਾਂ ਤਾਂ ਆਪਣੇ ਕੋਲ ਇੱਕੋ ਹੀ ਘੰਟਾ ਹੁੰਦਾ, ਤੋ ਜਿੰਨਾ ਕੁ ਸਮਾਂ ਹੋ ਸਕਿਆ ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਉਹਨਾਂ ਨੂੰ ਪੁੱਛਣ ਦੇ ਲਈ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਾਂ ਫੋਨ ਕਰ ਸਕਦੇ ਹੋ 905 612 1314 ਜਾਂ ਫਿਰ 416 425 2627। 3:15 ਵਜੇ ਗੱਲ ਕਰਾਂਗੇ ਉਹਨਾਂ ਦੇ ਨਾਲ। ਲਓ ਇੱਕ ਗੀਤ ਸੁਣਦੇ ਹਾਂ, ਫਿਰ ਜਿਹੜੀਆਂ ਅਗਲੀਆਂ ਗੱਲਾਂ ਹੋਰ ਵੀ ਕਰਾਂਗੇ। ਹਾਕਮ ਸੂਫੀ, ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾਂ ਕੇ ਨਾ। ਇਹ ਜ਼ਿੰਦਗੀ ਇੱਕ ਚਰਖਾ ਹੀ ਆ, ਪਤਾ ਨਹੀਂ ਕਦੋਂ ਸਾਹਾਂ ਦੀ ਮਾਲ ਜਿਹੜੀ ਉਹ ਟੁੱਟ ਜਾਣੀ ਹੈ। ਬਾਬੁਲ ਮੇਰੇ ਚਰਖਾ ਲਿਆਂਦਾ ਤੇ ਵਿੱਚ ਸੋਨੇ ਦੀਆਂ ਮੇਖਾਂ, ਸੱਬੇ ਸਈਆਂ ਕੱਤੀ ਕੱਤੀ ਮੁੜੀਆਂ ਤੇ ਮੇਰਾ ਸਜਣਾ ਦਾ ਵੇ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ, ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਕਿੰਨੀ ਵਾਰ ਸੰਡੀਏ ਤੇ ਕਿੰਨੀ ਵਾਰ ਤੋੜੀਏ, ਕਿੰਨੀ ਵਾਰ ਲਾਈਏ ਤੇ ਕਿੰਨੀ ਵਾਰ ਜੋੜੀਏ, ਸਾਡਾ ਜੀਣਾ ਹੋਇਆ ਮੁਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਉਹ ਚਰਖਾ ਮੇਰਾ ਰੋਣਾ ਧੋਣਾ ਮੁੰਨੇ ਮੇਰੇ ਭਾਈ, ਗੁੱਡੀਆਂ ਮੇਰੀਆਂ ਸਕੀਆਂ ਭੈਣਾਂ ਤੇ ਮਹਲ ਮੇਰੀ ਪਰਜਾਈ, ਹੱਥੀ ਜੜੀ ਕੋਕੀਆਂ ਨਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਵਟਣਾ ਨਹੀਂ ਮਲਦੀ ਲੋਕਾਂ ਕੋਲੋਂ ਡਰਦੀ, ਮੈਂ ਵਟਣਾ ਨਹੀਂ ਮਲਦੀ। ਇੱਕ ਪੈੜਾ ਜਵਾਂ ਦਾ ਆਟਾ ਹੈ, ਉਹ ਦੂਜੀ ਚੱਕੀ ਭਲੇਰੀ। ਜਦ ਮੈਂ ਵਟਣਾ ਮੱਲੇ ਲੱਗਦੀ ਵਾਪੁਰੇ ਦੀ ਚਲਦੀ, ਮੈਂ ਵਟਣਾ ਨਹੀਂ ਮਲਦੀ। ਗੁਰੂਏ ਮੈਂ ਵਟਣਾ ਨਹੀਂ ਮਲਦੀ, ਖਾੜਾ ਮੈਂ ਵਟਣਾ ਨਹੀਂ ਮਲਦੀ। ਜਦ ਮੈਂ ਛੋਕਰੀ ਜਿੱਦਾਂ ਪਾਵਾਂ ਕੋਠੇ ਉੱਤੋਂ ਕਾਂਗੂ ਡਾਵਾਂ, 5 ਸਵਾ ਤੇ ਵੜਦੀ ਜਾਵਾਂ। ਮੇਰੇ ਮਾਈਏ ਆਉਣਾ ਅਜਰੇ ਦਿਲ ਤੱਕ ਤੱਕ ਕਰਦਾ, ਮੈਂ ਕਰਾਂ ਹਜ਼ਾਰਾਂ ਭੱਜਵੇ ਦਿਲ ਤੱਕ ਤੱਕ ਕਰਦਾ। ਕੀ ਹੋਇਆ ਅੜੀਏ ਉਹ ਮੈਨੂੰ ਸਖੀਆਂ ਕਰਨ ਸਵਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਚਿੱਕੂ ਨਾਲ ਗਲੋਟੀਆਂ ਭਰਿਆ ਬੂਵੇ ਅੜਿਆ ਕਿਉਂ ਤੂੰ ਲੜਿਆ। ਤੇਰਾ ਚੁੰਮ ਚੁੰਮ ਰੱਖਾਂ ਰੁਮਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਉਹ ਚਰਖੇ ਦੀ ਹਰ ਦਮ ਡੋਲੇ, ਚਰਖੇ ਦੀ ਹਰ ਦਮ ਡੋਲੇ, ਮੁੱਢੇ ਤੇ ਵੀ ਇਸ਼ਕ ਦੇ ਫੋਲੇ। ਤੇਰੇ ਉੱਡਦੇ ਆਉਣ ਖਿਆਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ ਕੇ ਨਾ। ਮੇਰੇ ਚਰਖੇ ਦੀ ਟੁੱਟ ਗਈ ਮਹਾਲ ਵੇ ਚੰਨ ਕੱਤਾਂ। Sat Shri Akal. Hello there. My name is Kevin Yard, and I'm your member of Provincial Parliament here in Brampton North. I know that this last year has been hard for everyone due to the COVID-19 pandemic. I want you to know that I am here to help and raise the concerns for the residents of Brampton North at Queen's Park.
Feel free to reach out to my office for any assistance that you may require. My phone number is 905-495-8030. Asian Food Center te aine saste daam, jithe har cheez di hai quality lajawab. Haar gayi महंगाई, जीते हम हर रात. क्या होते है? क्या रेसिपी चेंज की है? नहीं, मैंने चेंज किया है सिर्फ शॉपिंग की जगह. Asian Food Center, वाह क्या बात. Asian Food Center. ਟੋਰਾਂਟੋ ਏਰੀਏ ਦਾ ਮਸ਼ਹੂਰ ਰੈਸਟੋਰੈਂਟ, ਜੀ ਹਾਂ ਗੱਲ ਕਰ ਰਹੇ ਹਾਂ ਸਵੀਟ ਮਹਿਲ ਦੀ, ਜਿੱਥੇ ਸਵੀਟ ਮਹਿਲ ਦੇ ਲਾਜਵਾਬ ਖਾਣੇ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ, ਉੱਥੇ ਹੀ ਕਰੋਨਾ ਵਾਇਰਸ ਦੇ ਚੱਲਦੇ ਤੁਹਾਡੀ ਸਿਹਤ ਅਤੇ ਸੇਫਟੀ ਦਾ ਖਾਸ ਖਿਆਲ ਰੱਖਦੇ ਹਾਂ ਸਿਟੀ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਗਾਈਡਲਾਈਨਸ, ਜਿਵੇਂ ਕਿ ਸੋਸ਼ਲ ਡਿਸਟੈਂਸ ਮਾਰਕਿੰਗ, ਪੇਮੈਂਟ ਕਾਊਂਟਰ ਤੇ ਪ੍ਰੋਟੈਕਸ਼ਨ ਗਲਾਸ, ਸਾਰੇ ਸਟਾਫ ਦੇ ਗਲਵਜ਼ ਅਤੇ ਮਾਸਕ, ਐਂਟਰੀ ਗੇਟ ਤੇ ਸੈਨੀਟਾਈਜ਼ਰ ਅਤੇ ਨੋ ਕੈਸ਼ ਪੇਮੈਂਟ, ਸਿਰਫ ਕਾਰਡ ਪੇਮੈਂਟ ਹੀ ਲਈ ਜਾਂਦੀ ਹੈ। ਸਵਾਦਿਸ਼ਟ ਖਾਣੇ ਅਤੇ ਹਰ ਛੋਟੀ ਵੱਡੀ ਪਾਰਟੀ ਦੀ ਕੇਟਰਿੰਗ ਲਈ ਨੰਬਰ ਕਮਾਲ 680 ਰੈਕਸਡੇਲ ਬੁਲੇਵਰਡ, 416 679 9191 416-679-9191 ਸਵੀਟ ਮਹਿਲ। CWC ਇਮੀਗ੍ਰੇਸ਼ਨ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਜੇਕਰ ਤੁਸੀਂ ਇੰਡੀਆ ਤੋਂ ਪੱਕੇ ਤੌਰ ਤੇ ਕਿਸੇ ਦੋਸਤ, ਮਿੱਤਰ, ਰਿਸ਼ਤੇਦਾਰ, ਸੱਜਣ ਨੂੰ ਇੱਥੇ ਸੱਦਣਾ ਹੋਵੇ। ਬਹੁਤ ਸਾਰੇ ਰਾਹ ਖੁੱਲੇ ਨੇ। CWC ਇਮੀਗ੍ਰੇਸ਼ਨ ਦੇ ਗੁਰਪ੍ਰੀਤ ਖਹਿਰਾ ਜੀ ਨਾਲ ਸੰਪਰਕ ਕਰੋ 9056704444 905 670 4444। रोड के भी प्यारे लगते हैं सब अपने, मेरे जीवन के हैं बस यही सपने। शेर बेसन शुद्ध और फ्रेश, जिसका स्वाद जीत ले सबका मन। सेहत से बढ़कर कुछ और नहीं खास, शेर बेसन ही है मेरे परिवार का विश्वास। I love you too. शेर बेसन लाए प्यार बढ़ाए। ਸੁਪਰ ਵੀਜ਼ਾ 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਹੈ, ਜਿਸ ਦੇ ਨਾਲ ਸਾਡੇ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ 8 ਹਫ਼ਤੇ ਦੇ ਅੰਦਰ ਸਾਡੇ ਕੋਲ ਕੈਨੇਡਾ ਆ ਸਕਦੇ ਹਨ। ਕੈਨੇਡੀਅਨ ਇਮੀਗ੍ਰੇਸ਼ਨ ਦੇ ਅਨੁਸਾਰ ਹਰ ਮਹੀਨੇ 1000 ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਆਪਣੇ ਬੱਚਿਆਂ ਕੋਲ ਕੈਨੇਡਾ ਆ ਰਹੇ ਹਨ। ਸੁਪਰ ਵੀਜ਼ਾ ਅਪਲਾਈ ਕਰਨ ਦੇ ਲਈ ਕੈਨੇਡੀਅਨ ਇੰਸ਼ੋਰੈਂਸ ਕੰਪਨੀ ਕੋਲੋਂ $1 ਲੱਖ ਦੀ ਮੈਡੀਕਲ ਇੰਸ਼ੋਰੈਂਸ ਕਰਾਉਣਾ ਲਾਜ਼ਮੀ ਹੈ। ਤੁਸੀਂ ਕੈਨੇਡਾ ਦੇ ਕਿਸੇ ਵੀ ਸ਼ਹਿਰ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਸੁਪਰ ਵੀਜ਼ਾ ਇੰਸ਼ੋਰੈਂਸ ਦੇ ਬੈਸਟ ਪ੍ਰਾਈਸਸ ਦੇ ਲਈ ਸਕਰੀਨ ਤੇ ਆ ਰਹੇ ਨੰਬਰਸ ਤੇ ਮੈਨੂੰ ਹੁਣੇ ਕਾਲ ਕਰੋ। ਜਿਹੜੇ ਲੋਕ ਇਟਾਲੀਅਨ ਫੂਡ ਖਾਣ ਦਾ ਸ਼ੌਕ ਰੱਖਦੇ ਨੇ, ਰੇਲੋਸਨ ਐਂਡ ਮੈਕਲੋਗਲਨ ਦੇ ਏਰੀਏ 'ਚ ਉਹਨਾਂ ਲਈ ਪੀਜ਼ਾ ਕਿੰਗ ਐਂਡ ਪਾਸਤਾ ਬਹੁਤ ਵਧੀਆ ਰੈਸਟੋਰੈਂਟ। ਵੁੱਡ ਬਰਨਿੰਗ ਓਵਨ, ਬਹਿ ਕੇ ਖਾਓਗੇ ਤਾਂ LLBO ਦਾ ਲਾਇਸੈਂਸ, ਚਾਹ, ਕੌਫੀ, ਗੰਨਿਆਂ ਦਾ ਰਸ ਅਤੇ ਫਲਾਂ ਦਾ ਤਾਜ਼ਾ ਜੂਸ ਸਰਵ ਕੀਤਾ ਜਾਂਦਾ ਹੈ। ਇਲਾਕੇ ਦੇ ਵਿੱਚ ਡਿਲੀਵਰੀ ਫ੍ਰੀ ਹੈ। ਪੀਜ਼ਾ, ਪਾਸਤਾ, ਲਜ਼ਾਨੀਆ, ਚਿਕਨ ਵਿੰਗਸ, ਫਿਸ਼, ਕੁਝ ਵੀ ਖਾਣਾ ਹੈ, ਸਰਦਾਰ ਚਰਨ ਸਿੰਘ ਜੀ ਨੂੰ ਕਾਲ ਕਰੋ ਪੀਜ਼ਾ ਕਿੰਗ ਐਂਡ ਪਾਸਤਾ ਤੇ 905 460 9494 905 460 9494 ਪੀਜ਼ਾ ਕਿੰਗ ਐਂਡ ਪਾਸਤਾ। ਜੇਕਰ ਤੁਹਾਡੇ ਕੋਲ AZ ਲਾਇਸੈਂਸ ਹੈ ਤਾਂ ਆਓ KJS ਟਰਾਂਸਪੋਰਟ ਨੂੰ ਬਹੁਤ ਸਾਰੇ ਡਰਾਈਵਰ ਚਾਹੀਦੇ ਹਨ। ਲੋਕਲ, ਮੌਂਟਰੀਅਲ, USA ਜਾਂ ਕੈਨੇਡਾ ਅਤੇ ਅਮਰੀਕਾ ਦੇ ਕਿਸੇ ਵੀ ਰੂਟ ਤੇ ਟਰੱਕ ਚਲਾਉਣ ਲਈ ਕਾਲ ਕਰੋ KJS ਟਰਾਂਸਪੋਰਟ ਨੂੰ। ਨਵੇਂ ਟਰੱਕਾਂ ਤੇ ਡਰਾਈਵਰੀ ਅਤੇ ਐਕਸੀਲੈਂਟ ਪੇ। KJS ਟਰਾਂਸਪੋਰਟ। ਕਾਲ ਜਿੰਦਰ ਬੁੱਟਰ 647 628 6100 647 628 6100 KJS ਟਰਾਂਸਪੋਰਟ। ਤੁਹਾਡੇ ਸਾਰਿਆਂ ਵਾਸਤੇ ਖੁਸ਼ਖਬਰੀ ਹੈ ਕਿ ਡਿਕਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ 1332 ਖਾਲਸਾ ਡਰਾਈਵ ਤੇ ਖੁੱਲ ਚੁੱਕਾ ਹੈ ਡਿਕਸੀ ਮੈਡੀਕਲ ਕਲੀਨਿਕ, ਜਿਸ ਵਿੱਚ ਫਾਰਮੇਸੀ ਹੈ, ਵਾਕ-ਇਨ ਕਲੀਨਿਕ ਹੈ, ਇਸ ਦੇ ਨਾਲ ਕਾਇਰੋਪ੍ਰੈਕਟਰ ਅਤੇ ਲੈਬ ਔਨ ਸਾਈਟ ਹੈ। ਤੁਸੀਂ ਆਨਲਾਈਨ ਦਵਾਈਆਂ ਆਰਡਰ ਕਰਕੇ ਪਿਕਅਪ ਕਰ ਸਕਦੇ ਹੋ ਜਾਂ ਦਵਾਈਆਂ ਤੁਹਾਡੇ ਘਰ ਡਿਲੀਵਰ ਵੀ ਕੀਤੀਆਂ ਜਾ ਸਕਦੀਆਂ ਨੇ। ਡਿਕਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਡਿਕਸੀ ਮੈਡੀਕਲ ਕਲੀਨਿਕ 9056967070। ਹਰੇਕ ਤਰ੍ਹਾਂ ਦੀ ਪਹਿਲੀ ਦੂਜੀ ਮੌਰਗੇਜ ਜਾਂ ਟਰੱਕ ਲੋਨ ਲੈਣ ਲਈ ਇੱਕ ਭਰੋਸੇ ਵਾਲਾ ਨਾਮ ਜਸ ਭੁੱਲਰ। ਹਰ ਤਰ੍ਹਾਂ ਦੀ ਲਾਈਨ ਆਫ ਕ੍ਰੈਡਿਟ ਅਤੇ ਬਿਜ਼ਨਸ ਲੋਨ ਦੀਆਂ ਸਾਰੀਆਂ ਸਰਵਿਸਿਜ਼ ਲੈਣ ਲਈ ਕਾਲ ਜਸ ਭੁੱਲਰ। 22 ਸਾਲਾਂ ਦਾ ਤਜਰਬਾ ਅਤੇ ਇਮਾਨਦਾਰੀ ਦੀ ਮਿਸਾਲ ਜਸ ਭੁੱਲਰ। 4167322611। Specialized in commercial mortgage 416 732 2611। All kind of mortgages and loan, please call ਜਸ ਭੁੱਲਰ। CCCA ਲਈ ਕਰਜ਼ਾ ਮਾਫ ਕਰਵਾਉਣਾ ਬਸ ਇੰਨਾ ਹੀ ਆਸਾਨ ਹੈ।
ਕਲੈਕਸ਼ਨ ਕਾਲਾਂ, ਪਾਵਰ ਸੇਲ ਨੋਟਿਸ, ਕ੍ਰੈਡਿਟ ਕਾਰਡਾਂ ਦਾ ਉਧਾਰ, ਸਰਕਾਰ ਵੱਲੋਂ ਟੈਕਸ ਦੀ ਮੰਗ। ਤੁਸੀਂ ਇਹਨਾਂ ਸਭ ਤੋਂ ਹੀ ਬਿਨਾਂ ਬੈਂਕਰਪਸੀ ਕੀਤਿਆਂ ਛੁਟਕਾਰਾ ਪਾ ਸਕਦੇ ਹੋ। ਜੇ ਤੁਸੀਂ ਵੀ ਕਰਜ਼ੇ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਹੁਣੇ ਹੀ ਸਾਨੂੰ ਕਾਲ ਕਰ ਸਕਦੇ ਹੋ। ਅਸੀਂ ਤੁਹਾਡੀ ਪਰੇਸ਼ਾਨੀ ਦੂਰ ਕਰ ਸਕਦੇ ਹਾਂ। ਕਰਜ਼ੇ ਤੋਂ ਪਰੇਸ਼ਾਨ, ਅਸੀਂ ਕਰਾਂਗੇ ਕੰਮ ਆਸਾਨ। ਜੇਕਰ ਡਾਲਰ ਦਾ ਵੱਧ ਰੇਟ ਲੈ ਕੇ ਇੰਡੀਆ ਨੂੰ ਪੈਸੇ ਭੇਜਣੇ ਹਨ ਜਾਂ ਇੰਡੀਆ ਤੋਂ ਪੈਸੇ ਮੰਗਵਾਉਣੇ ਹਨ ਤਾਂ ਅਪਰਾ ਟ੍ਰੇਡਿੰਗ ਮਨੀ ਐਕਸਚੇਂਜ ਗਾਰੰਟੀ ਨਾਲ ਡਾਲਰ ਦਾ ਸਭ ਤੋਂ ਵੱਧ ਰੇਟ ਮਿਲੇਗਾ। ਅਪਰਾ ਟ੍ਰੇਡਿੰਗ ਮਨੀ ਐਕਸਚੇਂਜ ਜਗਤਾਰ ਢਾਹ ਨਾਲ ਸੰਪਰਕ ਕਰੋ 905 794 3233 905 794 3233। ਡਾਲਰ ਦਾ ਵੱਧ ਰੇਟ ਲੈਣ ਲਈ ਅਪਰਾ ਟ੍ਰੇਡਿੰਗ ਮਨੀ ਐਕਸਚੇਂਜ। ਆਪਣੀ ਮਰਜ਼ੀ ਦਾ ਵਧੀਆ ਅਤੇ ਹੰਢਣਸਾਰ ਫਰਨੀਚਰ ਖਰੀਦਣ ਲਈ ਆਓ A1 ਫਰਨੀਚਰ। ਆਪਣੀ ਮਰਜ਼ੀ ਦੇ ਨਵੇਂ-ਨਵੇਂ ਡਿਜ਼ਾਈਨ, ਵੱਖ-ਵੱਖ ਰੰਗਾਂ 'ਚ ਫੈਬਰਿਕ ਅਤੇ ਲੈਦਰ ਦੇ 100% ਕੈਨੇਡੀਅਨ ਸੋਫੇ ਬਣਾਉਣ ਲਈ ਆਓ A1 ਫਰਨੀਚਰ। 20 ਰਸੀਨ ਰੋਡ ਇਟੋਬੀਕੋ। ਕਿਸੇ ਵੀ ਜਾਣਕਾਰੀ ਲਈ ਕਾਲ ਸਰਦਾਰ ਰਣਜੀਤ ਸਿੰਘ ਤੂਰ 416 743 2872 416 743 2872। A1 ਫਰਨੀਚਰ। ਜੇਕਰ ਤੁਸੀਂ ਕੋਈ ਅਜਿਹੀ ਜ਼ਮੀਨ ਖਰੀਦੀ ਹੈ ਜਿਹੜੀ ਉੱਚੀ ਨੀਵੀਂ ਹੈ, ਟੋਏ ਟਿੱਬੇ ਨੇ, ਰੁੱਖ ਝਾੜੀਆਂ ਨੇ ਤਾਂ ਕਾਲ ਕਰੋ ਰਵਿੰਦਰ ਸਿੰਘ ਨੂੰ। ਬਿਲਕੁਲ ਜ਼ਮੀਨ ਨੂੰ ਪੱਧਰੀ ਕਰ ਦਿੱਤਾ ਜਾਵੇਗਾ। ਜੇਕਰ ਤੁਸੀਂ ਉਹਦੇ 'ਚ ਲੁੱਕ ਜਾਂ ਬਜਰੀ ਪਾਉਣੀ ਹੈ, ਫੈਂਸ ਲਾਉਣੀ ਹੈ, ਲਾਈਟਾਂ ਲਾਉਣੀਆਂ ਨੇ ਜਾਂ ਟਰੱਕ ਯਾਰਡ ਬਣਾਉਣਾ ਹੈ ਤਾਂ ਕੁਝ ਦਿਨਾਂ ਦੇ ਵਿੱਚ ਹੀ ਇਹ ਸਾਰਾ ਕੰਮ ਹੋ ਸਕਦਾ ਹੈ। ਕਾਲ ਰਵਿੰਦਰ ਸਿੰਘ। ਪੁਰਾਣਾ ਘਰ ਕੋਈ ਡਿਮੋਲਿਸ਼ ਕਰਨਾ ਹੈ ਜਾਂ ਨਵੇਂ ਦੀਆਂ ਨੀਹਾਂ ਪੁੱਟਣੀਆਂ ਨੇ ਤਾਂ ਕਾਲ ਰਵਿੰਦਰ 416 356 5047 416 356 5047। ਐਵਰੋ ਟਰਾਂਸਪੋਰਟ ਨੂੰ ਲੋਕਲ, ਮੌਂਟਰੀਅਲ, USA ਅਤੇ ਹਰ ਪਾਸੇ ਨੂੰ ਚੱਲਣ ਵਾਲੇ 1 ਸਾਲ ਦੇ ਤਜਰਬੇ ਨਾਲ ਟਰੱਕ ਡਰਾਈਵਰ ਚਾਹੀਦੇ ਹਨ। ਕਾਲ ਗੁਰਨੇਕ ਖਟੜਾ 416 829 48 28। ਏਕਮ ਰੇਡੀਓ ਪ੍ਰੋਗਰਾਮ ਤੁਸੀਂ ਵੇਖੀ ਜਾ ਰਹੇ ਹੋ, ਸੁਣੀ ਜਾ ਰਹੇ ਹੋ। ਤੁਹਾਡਾ ਇੱਕ ਵਾਰ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਦੱਸ ਦੇਵਾਂ ਕਿ ਜਿਵੇਂ ਮੈਂ ਸ਼ੁਰੂ ਦੇ ਵਿੱਚ ਦੱਸਿਆ ਸੀ ਕਿ ਅੱਜ ਅਸੀਂ ਛੋਟੀ ਜਿਹੀ ਗੱਲਬਾਤ ਕਰਾਂਗੇ ਬਰੈਂਪਟਨ ਨਾਰਥ ਤੋਂ MPP ਮਿਸਟਰ ਕੈਵਨ ਯਾਰਡੇ ਉਹਨਾਂ ਦੇ ਨਾਲ। ਉਹਨਾਂ ਦੇ ਬਾਰੇ 'ਚ ਤੁਸੀਂ ਸਾਰੇ ਜਾਣਦੇ ਹੋ। ਹਰ ਰੋਜ਼ ਅਸੀਂ ਮੈਸੇਜ ਵੀ ਉਹਨਾਂ ਦਾ ਤੁਹਾਨੂੰ ਸੁਣਾਉਂਦੇ ਹਾਂ, ਵੀਡੀਓ ਵਿਖਾਉਂਦੇ ਹਾਂ। ਔਰ ਉਹਨਾਂ ਨੇ ਕਾਫੀ ਕੰਮ ਚੰਗੇ ਕੀਤੇ ਨੇ ਔਰ ਸਾਡੀ ਕਮਿਊਨਿਟੀ ਦੇ ਵਿੱਚ ਕਾਫੀ ਜਾਣੇ ਪਹਿਚਾਣੇ ਨੇ। ਆਮ ਤੌਰ 'ਤੇ ਉਹਨਾਂ ਨੂੰ ਆਟੋ ਇੰਸ਼ੋਰੈਂਸ ਦੇ ਕ੍ਰਿਟਿਕ ਦੇ ਤੌਰ 'ਤੇ ਜਾਣਿਆ ਜਾਂਦਾ ਹੈ ਪਾਰਲੀਮੈਂਟ ਦੇ ਵਿੱਚ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ। 2-3 ਕੁਐਸਚਨ ਤੁਹਾਡੇ ਵੀ ਆਏ ਨੇ, 1-2 ਕੁਐਸਚਨ ਮੈਂ ਵੀ ਪੁੱਛ ਲਾਂਗਾ ਉਹਨਾਂ ਨੂੰ। ਤੋ ਕੈਵਨ ਯਾਰਡੇ ਦੇ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਵੈਕਸੀਨ ਦੇ ਉੱਤੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। Let's start with Mr. Kevin Yarde. Welcome in the show, Mr. Yarde. Sat Shri Akal, thank you very much, Amarjeet. Glad to be part of your program. Oh, thank you so very much. You can speak Punjabi as well, huh? Not as fluent as you. You living in Brampton, you must speak Punjabi. Exactly. I agree. So, how's your health? Well, doing well. You know, it's a time where you can't really see a lot of your family or friends, so I'm hoping soon I'll be able to do that. But just following the rules and the regulations of health advisors. Okay, first of all, Mr. Yarde, I would like to ask you your opinion on COVID vaccine is happening in around the Brampton. You know what? I'm not impressed. I'm not happy with the rollout that's been going on in Brampton. And especially with regards to what happened with the pilot program. I love Kingston. I have friends in Kingston, but Kingston was given vaccines over Peel region, over the Brampton area, where we have the highest numbers of cases, and we weren't part of that pilot program. So I'm really upset about that, and I know a lot of the councillors, even the mayor, has spoken out about it. In terms of the discrepancy when you look at the numbers. So I'm not happy with that. I'm hopeful that we'll continue to get more vaccines coming in, but that's something that's very concerning. I'm sure you have heard about the Amazon warehouses in Brampton that was closed by Peel Health, Public Health. Why do you think there was such a bad COVID outbreak there? And how can we stop this from happening again? You know, I don't blame
the employees at Amazon. They are essential workers. Most workers in the Brampton and Peel region are essential workers who work in warehouses. We have taxi drivers, we have truckers, we have PSWs, and they have to go to work. They can't stay home. And unfortunately, the Ford government has decided against paid sick day. So what is happening, and it's apparent what's been happening, not just at Amazon, but also at the Canada Post facility we heard a couple of months ago, workers are going to work sick because they have to make that choice. Am I going to go to work or stay home without any pay? I have to pay my rent. I have to pay my mortgage. I have to pay my bills. So they're in that situation, Amarjeet, where they have to go to work. And I feel for them. And unfortunately, the Ford government, including all 9 Peel MPPs, Conservative Peel MPPs, voted against paid sick days in Peel region when they know for certain that the majority of workers are essential workers and they're not getting protected. So that's the situation we're seeing in Amazon, and we've seen in Canada Post. And unfortunately, if we don't get that, we're probably going to see more of them in this third wave. ਸਾਡੀ ਗੱਲਬਾਤ ਬਰੈਂਪਟਨ ਨਾਰਥ ਤੋਂ MPP ਕੈਵਨ ਯਾਰਡੇ ਹੋਰਾਂ ਦੇ ਨਾਲ ਚੱਲ ਰਹੀ ਹੈ ਔਰ ਕੁਝ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਪਿਛਲੇ 2-3 ਹਫ਼ਤਿਆਂ ਤੋਂ ਉਹਨਾਂ ਦਾ ਇੱਕ ਮੈਸੇਜ ਵੀ ਸੁਣ ਰਹੇ ਹੋ। ਉਹਨਾਂ ਨੇ ਕਮਿਊਨਿਟੀ ਨੂੰ ਦਿੱਤਾ ਹੋਇਆ ਕਿ ਜੇਕਰ ਤੁਹਾਨੂੰ ਕੋਈ ਵੀ ਕੰਸਰਨਡ ਕੋਈ ਪ੍ਰੋਬਲਮ ਹੈ, ਉਹ MPP ਨੇ ਉਹਨਾਂ ਦੇ ਘੇਰੇ ਦੇ ਵਿੱਚ ਕੋਈ ਵੀ ਗੱਲ ਆਉਂਦੀ ਹੈ, ਤੁਸੀਂ ਉਹਨਾਂ ਨੂੰ ਸਿੱਧੇ ਤੌਰ 'ਤੇ ਗੱਲਬਾਤ ਕਰ ਸਕਦੇ ਹੋ। ਮੈਂ ਨੰਬਰ ਦੇ ਦੇਣਾ, NDP ਦੇ ਉਹ ਬਰੈਂਪਟਨ ਨਾਰਥ ਤੋਂ MPP ਨੇ 416-326-6727 416-326-6727 ਉਹਨਾਂ ਦਾ ਆਫਿਸ ਦਾ ਫੋਨ ਨੰਬਰ ਹੈ। Mr. Yade, people know you as auto insurance cricket in the provincial parliament. There is a question, why is auto insurance so expensive in Brampton, and will the NDP make auto insurance cheaper? Well, auto insurance has been expensive in Brampton for many, many, many years. Even during the Liberals, when they were in power for 15 years, they promised to lower the auto insurance by 15%. They did nothing. Now that the Conservatives are in power, they promised to eliminate discrimination, postal code discrimination. They didn't do it. They haven't done it. So we continue to see our rates increasing. We actually pay the highest, as you just mentioned, in Ontario. On average, we pay $2,698 a year. Oh, that's a lot. That's bad. There's any solution? Well, the solution is I mean, the government can do it because the insurance companies aren't going to do it. If we don't legislate cheaper auto insurance, what incentive do they have to lower their rates? So we have put forward, Grattan Singh back in 2019 put forward a bill 44 ending auto insurance discrimination in the GTA. However, the Conservatives, they voted against it. So here we are paying the highest auto insurance bill. Is there any possibility like Montreal government can take it over? Well, all options are on the table. All options are on the table, but I think we need to first of all look at what's been happening in Ontario in terms of auto insurance premiums. When you look at the fact that we are in a pandemic, a global pandemic, Amarjeet, and we're still looking at our auto insurance rates going up, not coming down. Our vehicles are on our driveway. There's fewer people on the road. There's fewer accidents. And insurance companies are reaping in billions of dollars in premiums. And it's ridiculous. It really is. If ever there was a time that we could lower auto insurance rates, you think this would be the time in a pandemic. But obviously, if we can't even lower auto insurance premiums in a pandemic, then obviously there is no will from the Conservative government or the previous Liberal government to do so. And we're just getting gouged all the time. And what we're asking for is half-price premiums during the pandemic. Because there's a lot of essential workers who cannot afford these premiums. Mr. Kevin, there's another question because Ontario government's budget is knocking the door now. In your opinion, how is Doug Ford handling the pandemic and the
No, I want to talk about the budget actually. What do you want to see for the Brampton in the 2021 Ontario budget? Well, my number one ask in the budget is for a third hospital. It is time for a third hospital. And unfortunately, we haven't had that. We can look at Stephen Del Duca, who came to Brampton with photo ops, and people in Brampton remember what Stephen Del Duca did for Peel in the last 15 years. We had over 4,000 patients in hallways in gurneys while he was in power with Kathleen Wynne, and we are underfunded, and we've been underfunded for years, and we were over capacity on day one at Brampton Civic Hospital. Over capacity. So what I'm asking for, myself, Sarah Singh, Garati Singh, Brampton East and Brampton Center, we're asking for a fair deal with investment and support for our community. And so it's not something that we haven't said a million times. I mean, the government knows, but they've chosen time and time again to leave Brampton behind. And per capita, we are the least funded in terms of healthcare in Ontario, Brampton. And we are the fastest growing city in the country, with over 600,000 residents. So a firm commitment to building and funding the third hospital in Brampton, that's what I want to see in this budget. And as mentioned before, we are the fastest growing city in the province. So I know that the Conservative member in Brampton South and in Brampton West voted against the hospital. They voted against the university. They voted against paid sick days. It is time for them to step up and treat Bramptonians fairly. So that is my number one ask in this budget. I understand. So, Mr. Yarde, would you like to tell us, my audience, how is Doug Ford handling the pandemic and the vaccine rollout? Well, as I mentioned just a second ago, Amarjeet, the vaccine rollout has not been equitable. We have the highest cases. You are not happy. No, I'm not happy. You know what? I am not here to. I'm not here to complain. If they do something good, if they do something right, I'll be the first to say so. I'll be the first. Then you let us know what would be the better thing to do. Well, I think the vaccine rollout, you can't send vaccines to areas that do not have high case numbers. If you want to deal with this pandemic, you have to get into the hot spots. And for whatever reason, you're going to have to ask Premier Ford and the Conservative MPPs, why did they overlook Brampton in the Peel region? It makes no sense. None whatsoever. Yeah. So, Mr. Yarde, anything else you want to say anything to our audience or viewership? Well, just to let your audience know that I'm here for them, Brampton North and right across Brampton. I'm going to continue to fight for paid sick days. I'm going to continue to fight to get a break on our auto insurance, as I'm now the auto insurance critic. And, enough is enough. We need that third hospital in Brampton, and we will continue to fight for that as we've been doing for years now. And I just want to let everybody know, I know it's tough speaking to the businesses out there and the essential workers. Continue to practice social distancing. Continue to wear your face mask, wash your hands. There is light at the end of the tunnel as these vaccines start to come in, and we will get through this together. And could I give my number as well, Amarjeet? Yes, I have. I already mentioned your number. I can say again, 416-326-6727, 416-326-6727. So, Mr. Yard, I know and community know you are working very hard for the community. So, thank you so very much for being with us. Sat Sri Akal, Amarjeet. Sat Sri Akal. God bless you. Thank you so very much. God bless. Bye. ਇਹ ਸਨ ਕੈਵਨ ਯਾਰਡੇ ਬਰੈਂਪਟਨ ਨਾਰਥ ਤੋਂ MPP ਨੇ ਔਰ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ। 2 ਕੁਐਸਚਨ ਮੈਨੂੰ ਲਿਖਾਏ ਗਏ ਸੀ ਸਾਡੇ ਆਡੀਅנס ਵੱਲੋਂ
ਔਰ 2-3 ਕੁਐਸਚਨ ਜਿਹੜੇ ਮੇਰੇ ਕੋਲ ਸੀਗੇ ਉਹਨਾਂ ਦਾ ਮੈਨੂੰ ਅੱਜ ਹੀ ਫੋਨ ਆਇਆ ਸੀ ਆਫਿਸ ਤੋਂ ਕਿ ਉਹ ਗੱਲ ਕਰ ਸਕਦੇ ਆ 2-3 ਮਿੰਟ। ਮੈਂ ਕਿਹਾ ਵਾਈ ਨਾਟ। ਕੋਈ ਵੀ ਅਫੀਸ਼ੀਅਲ ਪ੍ਰੋਫੈਸ਼ਨਲ ਕੋਈ ਵੀ ਸਾਡੇ ਨਾਲ ਗੱਲ ਕਰਨੀ ਇਸ ਤਰ੍ਹਾਂ ਨਾਲ ਚਾਹੁੰਦਾ ਹੈ, ਕੋਈ MPP ਹੈ, ਹਾਲਾਂਕਿ ਚਾਹੀਦਾ ਆ ਕਿ ਜੇ ਸਾਡੀ ਪੰਜਾਬੀ ਕਮਿਊਨਿਟੀ ਤੋਂ ਕੋਈ ਕਾਲ ਕਰਕੇ ਇਹਦੇ ਬਾਰੇ 'ਚ ਦੱਸੇ, ਵੈਕਸੀਨ ਦੇ ਬਾਰੇ 'ਚ ਦੱਸੇ ਜਾਂ ਬਾਕੀ ਗੱਲਾਂ ਬਾਤਾਂ ਜਿਹੜੀਆਂ ਨਹੀਂ ਚੱਲਦੀਆਂ, ਔਖਾ ਸਮਾਂ ਹੈ, ਉਹਨਾਂ ਨੂੰ ਪੰਜਾਬੀ ਦੇ ਵਿੱਚ ਗੱਲਬਾਤ ਕਰਕੇ ਦੱਸਣ ਤਾਂ ਹੋਰ ਵੀ ਬੈਟਰ ਹੋ ਸਕਦਾ। ਪਰ ਮਿਸਟਰ ਯਾਰਡੇ ਦਾ ਮੈਨੂੰ ਫੋਨ ਆਇਆ ਸੀ ਆਫਿਸ ਦੇ ਵਿੱਚੋਂ ਉਹਨਾਂ ਤੋਂ ਕਿ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਤਾਂ ਮੋਸਟ ਵੈਲਕਮ ਹੈ ਆਲਵੇਜ਼। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੈਵਨ ਯਾਰਡੇ ਦਾ ਕਿ ਉਹਨਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਆਪਣੀ ਰਾਏ ਦੱਸੀ ਹੈ। ਡੈਫੀਨੇਟਲੀ ਜਿਹੜੇ 2-3 ਇਸ਼ੂਜ਼ ਨੇ, ਖਾਸ ਤੌਰ 'ਤੇ ਆਟੋ ਇੰਸ਼ੋਰੈਂਸ ਦਾ ਜਿਹੜਾ ਬਰੈਂਪਟੋਨੀਅਨਸ ਦੇ ਲਈ ਇਸ਼ੂ ਆ, ਇਹ ਬਹੁਤ ਵੱਡਾ ਹੈ। ਇੰਨੀ ਜ਼ਿਆਦਾ ਹਾਈ ਇੰਸ਼ੋਰੈਂਸ ਬਰੈਂਪਟਨ ਦੇ ਵਿੱਚ ਆਲਵੇਜ਼ ਹੀ ਮੈਂ ਕਹਿੰਦਾ ਹੁੰਦਾ ਕਿ ਸਹੂਲਤਾਂ ਬਹੁਤ ਘੱਟ ਨੇ ਆਲੇ ਦੁਆਲੇ ਦੀ ਨਿਸਬਤ, ਅਤੇ ਟੈਕਸ ਅਤੇ ਬਾਕੀ ਚੀਜ਼ਾਂ ਜਿਹੜੀਆਂ ਸਾਰੀਆਂ ਮਹਿੰਗੀਆਂ ਨੇ। ਲਿਵਿੰਗ ਸਟੈਂਡਰਡ ਜਿਹੜਾ ਸਨੋ ਦੀਆਂ ਗੱਲਾਂ ਵੀ ਅਸੀਂ ਕਰਦੇ ਹੁੰਦੇ ਹਾਂ, ਹੋਰ ਵੀ ਗੱਲਾਂ ਕਰਦੇ ਹੁੰਦੇ ਹਾਂ। ਤੋ ਮੇਰਾ ਖਿਆਲ ਹੈ ਬੈਲੈਂਸ ਹੋਣਾ ਚਾਹੀਦਾ ਕਿਉਂਕਿ ਕੈਨੇਡੀਅਨ ਸਿਟੀਜ਼ਨ ਤਾਂ ਕੈਨੇਡੀਅਨ ਸਿਟੀਜ਼ਨ ਹੈ। ਲਓ ਕੁਝ ਕੁ ਰਿਕਾਰਡਡ ਕਮਰਸ਼ੀਅਲ ਲੈ ਕੇ ਫਿਰ ਵਾਪਸ ਤੁਹਾਡੇ ਨਾਲ ਹੋਰ ਗੱਲਬਾਤ ਜਿਹੜੀ ਆ ਉਹ ਕਰਦੇ ਹਾਂ। ਸਟੂਡੀਓ ਦਾ ਨੰਬਰ ਹੈ 905 612 1314 ਜਾਂ 416 425 2627। ਜੇਕਰ ਤੁਹਾਨੂੰ ਕੋਈ ਵੀ ਕੰਸਟਰਕਸ਼ਨ ਦਾ ਸਮਾਨ ਚਾਹੀਦਾ ਹੈ ਤਾਂ RB ਬਿਲਡਿੰਗ ਸਪਲਾਈ ਬਰੈਂਪਟਨ ਤੇ ਆਓ। ਇੰਟੀਰੀਅਰ ਡੋਰਸ ਅਤੇ ਵਿੰਡੋ ਕਸਟਮ ਡਿਜ਼ਾਈਨ ਕੀਤੇ ਜਾਂਦੇ ਹਨ। ਫਾਇਰ ਰੇਟਡ ਡੋਰਸ, ਡਰਾਈਵਾਲ ਇਨਸੂਲੇਸ਼ਨ, ਟਾਇਲਸ, ਬੈਕ ਸਪਲੈਸ਼, ਵੈਨਿਟੀਜ਼, ਪਲੰਬਿੰਗ ਅਤੇ ਹੀਟਿੰਗ ਦਾ ਸਾਰਾ ਸਮਾਨ ਵੱਡੇ ਸਟੋਰਾਂ ਨਾਲੋਂ ਵੀ ਸਸਤਾ ਮਿਲੇਗਾ RB ਬਿਲਡਿੰਗ ਸਪਲਾਈ ਤੋਂ। 905 454 8000। ਕੰਟਰੈਕਟਰਸ ਲਈ ਖਾਸ ਰਿਆਇਤ RB ਬਿਲਡਿੰਗ ਸਪਲਾਈ ਇਨ ਬਰੈਂਪਟਨ। ਪੰਜਾਬੀਆਂ ਦੀ ਮਸ਼ਹੂਰ ਟਰੱਕਿੰਗ ਕੰਪਨੀ ਟਰਾਂਸਫੋਰ ਨੂੰ ਲੋਕਲ ਅਤੇ ਮੌਂਟਰੀਅਲ ਲਈ ਕੰਪਨੀ ਡਰਾਈਵਰ ਅਤੇ ਓਨਰ ਆਪਰੇਟਰ ਚਾਹੀਦੇ ਹਨ। ਲੋਕਲ ਕੰਪਨੀ ਡਰਾਈਵਰ 1 ਮਹੀਨੇ 'ਚ 6000, ਓਨਰ ਆਪਰੇਟਰ ਲੋਕਲ 10000 ਅਤੇ ਹਾਈਵੇ ਤੇ $15,000+ ਬਣਾ ਸਕਦੇ ਹਨ। ਸਕੈਜੂਅਲ ਫਲੈਕਸੀਬਲ ਹੈ ਅਤੇ ਹਰ ਰੋਜ਼ ਘਰ ਆ ਸਕਦੇ ਹੋ। ਕਿਸੇ ਜਾਣਕਾਰੀ ਲਈ ਟਰਾਂਸਫੋਰ ਦੇ ਸਿਮਰਤ ਨੂੰ ਕਾਲ ਕਰੋ 416 858 9032 416 858 9032। ਟਰਾਂਸਫੋਰ ਨਾਲ ਲੋਕਲ ਕੰਮ ਕਰੋ ਅਤੇ ਚੰਗੇ ਡਾਲਰ ਬਣਾਓ। ਉਹ ਗੱਲ ਸੁਣ, ਉਹ ਯਾਰ ਇਹ ਜੀਤੇ ਦੀ ਗੱਡੀ ਨਹੀਂ ਸੀ ਲੱਗਦੀ? ਹਾਂ ਲੱਗਦਾ ਤਾਂ ਉਹੀ ਸੀ ਬਾਈ। ਵਾਹ ਬਾਈ, ਜਦੋਂ ਦੇ ਨੇ ਟਰੱਕ ਪਾਲੇ ਨਾ ਉਦੋਂ ਦੇ ਇਹਦੇ ਬਾਰੇ ਨਿਆਰੇ ਹੋਏ ਪਏ ਆ। ਕਹਿੰਦਾ ਸੀ ਕਿਸੇ ਪਲੈਨਟ ਫਾਈਨੈਂਸ਼ੀਅਲ ਵਾਲੇ ਕੋਲ ਗਿਆ ਸੀ, ਬਸ ਉਸ ਤੋਂ ਬਾਅਦ ਇਹਦਾ ਕੰਮ ਸੂਤ ਹੋ ਗਿਆ। ਉਹ ਚੱਲ ਫਿਰ ਆਪਾਂ ਵੀ ਚੱਲੀਏ ਪਲੈਨਟ ਫਾਈਨੈਂਸ਼ੀਅਲ ਵਾਲੇ ਕੋਲ, ਹੋ ਸਕਦਾ ਕੱਲ ਨੂੰ ਆਪਾਂ ਵੀ ਫਰਾਰੀ ਜੋਗੇ ਹੋ ਜਾਈਏ। ਟਰੱਕ, ਟ੍ਰੇਲਰ, ਮੈਨੂਫੈਕਚਰਿੰਗ ਯੂਨਿਟਸ ਜਾਂ ਫੂਡ ਟਰੱਕਸ ਫਾਈਨੈਂਸ ਕਰਵਾਓ। ਗੁੱਡ ਜਾਂ ਬੈਡ ਕ੍ਰੈਡਿਟ ਜਿਹੜਾ ਮਰਜ਼ੀ ਲੈ ਕੇ ਆਓ। ਕਾਲ ਪਲੈਨਟ ਫਾਈਨੈਂਸ਼ੀਅਲ at 647 409 7501 or 905 678 0111। ਆਪਣੇ ਟਰੱਕਾਂ ਨੂੰ ਦੁਨੀਆ ਭਰ ਦੀ ਕਿਸੇ ਵੀ ਨੇਮ ਬ੍ਰਾਂਡ ਕੰਪਨੀ ਦੇ ਟਾਇਰ ਪਾਉਣ ਅਤੇ ਵੀਲ ਅਲਾਈਨਮੈਂਟ ਲਈ ਇੱਕ ਭਰੋਸੇ ਵਾਲਾ ਨਾਮ ਪਾਪੂਲਰ ਟਾਇਰ। ਗੱਡੀ ਜੱਟ ਦੀ ਤੇ ਤੂੜਾ ਪਈ ਪੱਟਦੀ ਨੀ, ਤੇਲ ਪਾਣੀ ਫੁੱਲ ਰੱਖਦੇ ਚੱਲੀ ਗਏ। ਛੇਤੀ ਛੇਤੀ ਪਾਲਾ ਕੱਪੜੇ ਨੀ, ਪਾਪੂਲਰ ਟਾਇਰ ਤੇ ਟਾਇਰ ਪਾਉਣ ਚੱਲੀਏ। ਜੇਕਰ ਤੁਸੀਂ ਪਿਓਰ ਵੈਜੀਟੇਰੀਅਨ ਖਾਣ ਦੇ ਸ਼ੌਕੀਨ ਹੋ ਤਾਂ ਯਾਦ ਰੱਖੋ ਨੈਸ਼ਨਲ ਸਵੀਟਸ ਐਂਡ ਰੈਸਟੋਰੈਂਟ। ਪਿਓਰ ਵੈਜੀਟੇਰੀਅਨ ਤਾਜ਼ਾ ਖਾਣਾ ਅਤੇ ਵਧੀਆ ਮਠਿਆਈਆਂ ਮਿਲਦੀਆਂ ਹਨ। ਦੇਸੀ ਘਿਓ ਦੇ ਵਿੱਚ ਹਰ ਰੋਜ਼ ਲਗਾਤਾਰ ਕ੍ਰਿਸਪੀ ਗਰਮਾ ਗਰਮ ਜਲੇਬੀਆਂ ਕੱਢੀਆਂ ਜਾਂਦੀਆਂ ਨੇ। ਬਹਿ ਕੇ ਖਾ ਸਕਦੇ ਹੋ ਜਾਂ ਟੇਕ ਆਊਟ ਕਰ ਸਕਦੇ ਹੋ। ਨੈਸ਼ਨਲ ਸਵੀਟਸ। ਕੇਟਰਿੰਗ ਕਰਵਾਉਣ ਦੇ ਲਈ ਦੀਪ ਜੀ ਨੂੰ ਕਾਲ ਕਰੋ 20 ਡਿਊ ਸਾਈਡ ਡਰਾਈਵ, ਸੈਂਡਲਵੁੱਡ ਐਂਡ ਬ੍ਰੈਮਲੀ ਦੇ ਨੇੜੇ। 905 792 0059 905 792 0059। ਪਿਓਰ ਵੈਜੀਟੇਰੀਅਨ ਖਾਣਿਆਂ ਦਾ ਰੈਸਟੋਰੈਂਟ ਨੈਸ਼ਨਲ ਸਵੀਟਸ। ਰੀਅਲ ਏਸਟੇਟ ਦੇ ਹਰ ਪੱਖ ਤੋਂ ਜਾਣੂ ਗੋਪਾਲ ਸਿੰਘ ਰਾਣੂ। ਰੀਮੈਕਸ ਰੀਅਲ ਏਸਟੇਟ ਸੈਂਟਰ ਨਾਲ ਕੰਮ ਕਰਦੇ ਗੋਪਾਲ ਰਾਣੂ ਦੇ ਗੂਗਲ ਤੇ ਵੀ 5 ਸਟਾਰ ਰਿਵਿਊਜ਼ ਨੇ। ਟਾਪ ਨੈਗੋਸ਼ੀਏਟਰ broker Gopal Singh Ranu 6472940567 647 294 0567 Remax Real Estate Center ਦੇ Gopal Singh Ranu। ਰੀਅਲ ਏਸਟੇਟ ਦੇ ਹਰ ਪੱਖ ਤੋਂ ਜਾਣੂ ਗੋਪਾਲ ਸਿੰਘ ਰਾਣੂ।
ਹਰ ਤਰ੍ਹਾਂ ਦੇ ਖੁਸ਼ੀ ਦੇ ਸਮਾਗਮਾਂ ਵਾਸਤੇ ਕੇਕ ਲੈਣ ਲਈ ਇੱਕ ਨਾਮ ਯਾਦ ਰੱਖੋ, A1 ਕੇਕ ਐਂਡ ਪੇਸਟਰੀਜ਼। ਬਰਥਡੇ, ਐਨੀਵਰਸਰੀ, ਵਿਆਹ ਸ਼ਾਦੀ ਜਾਂ ਕਿਸੇ ਵੀ ਖੁਸ਼ੀ ਦੇ ਸਮਾਗਮ ਲਈ ਆਟਾ, ਸੂਜੀ, ਗੁੜ ਅਤੇ ਬਿਨਾਂ ਸ਼ੂਗਰ ਦੇ ਬਿਸਕੁਟ ਵੀ ਲੈ ਸਕਦੇ ਹੋ। ਪਿਓਰ ਵੈਜੀਟੇਰੀਅਨ ਕੇਕ ਅਤੇ ਪੇਸਟਰੀਜ਼ ਲੈਣ ਲਈ ਆਓ 1075 ਲੋਰੀਮਾਰ ਡਰਾਈਵ, ਮਿਸੀਸਾਗਾ। ਜਾਣਕਾਰੀ ਲਈ ਕਾਲ ਜਸਪਾਲ ਨਾਗਰਾ 905 564 2663 905 564 2663। A1 ਕੇਕ ਐਂਡ ਪੇਸਟਰੀਜ਼। ਸੁਚੱਜਾ ਕੰਮਕਾਜ, ਇਮਾਨਦਾਰੀ आज है साडी कामयाबी दा मील पत्थर। रॉयल कैनेडियन रियल्टी ब्रोकरेज एजेंट बन ज्वाइन करो, आपा मिल के उडारी भरांगे। Royal Canadian Realty Brokerage. Make us part of your family because we can take care of you and because we believe in the best. Pushpinder Gill and team at Royal Canadian Realty 9053640727। Royal Canadian, believe in the best। ਰਿਸ਼ੀ ਮੈਟਰਸ ਤੇ ਲੱਗੀ ਹੈ ਸੇਲ। ਥਕੇਵੇਂ ਤੋਂ ਬਾਅਦ ਸੁੱਖ ਦੀ ਨੀਂਦ ਸੌਣ ਲਈ ਰਿਸ਼ੀ ਮੈਟਰਸ। ਸਿੰਗਲ, ਡਬਲ, ਕਿੰਗ, ਕੁਈਨ, ਕ੍ਰਿਬ ਜਾਂ ਟਰੱਕ ਦਾ ਮੈਟਰਸ ਲੈਣ ਲਈ 1771 ਆਲਬੀਅਨ ਰੋਡ, ਰਿਸ਼ੀ ਮੈਟਰਸ 416 213 1117। ਲੈਣਾ ਏ ਟਰੱਕ ਲੋਨ, ਵੱਡੀ ਨਾ ਕੋਈ ਗੱਲ, ਤੇਜ ਟਰੱਕ ਲੋਨ ਵਾਲੇ ਕੱਢਣਗੇ ਹੱਲ। ਕਰ ਟਰੱਕ ਲੋਨ ਸਿਰਾ ਲਾਈ ਜਾਂਦੇ ਨੇ, ਪੂਰੇ ਹੀ ਕੈਨੇਡਾ ਧੁੰਮਾਂ ਪਾਈ ਜਾਂਦੇ ਨੇ, ਸਾਰੇ ਹੀ ਕੈਨੇਡਾ ਧੁੰਮਾਂ ਪਾਈ ਜਾਂਦੇ ਨੇ। ਠੀਕ ਸੁਣਿਆ, ਲੋਨ ਇੱਕ ਟਰੱਕ ਦਾ ਹੋਏ ਜਾਂ 50 ਟਰੱਕਾਂ ਦਾ, ਜਾਂ ਫਿਰ ਲੋਨ ਹੋਏ ਹੈਵੀ ਇਕਵਿਪਮੈਂਟ ਦਾ। ਚਾਹ ਪੀਂਦਿਆਂ ਲੋਨ ਕਰ ਦਿੰਦੇ ਨੇ ਪਰਮਜੀਤ ਸਿੰਘ। 416 804 2015 ਜਾਂ ਫਿਰ ਆਓ 1200 ਡੇਰੀ ਰੋਡ ਈਸਟ, ਯੂਨਿਟ ਨੰਬਰ 22, ਮਿਸੀਸਾਗਾ ਦੇ ਵਿੱਚ। 416 804 2015। ਜਨਵਰੀ 1 2004 ਜਾਂ ਉਸ ਤੋਂ ਬਾਅਦ ਪੈਦਾ ਹੋਏ ਬੱਚਿਆਂ ਨੂੰ ਕੈਨੇਡਾ ਲਰਨਿੰਗ ਬੌਂਡ ਮਿਲ ਸਕਦਾ ਹੈ ਜੇਕਰ ਤੁਸੀਂ ਨੈਸ਼ਨਲ ਚਾਈਲਡ ਬੈਨੀਫਿਟ ਸਪਲੀਮੈਂਟ ਲਈ ਕੁਆਲੀਫਾਈ ਕਰਦੇ ਹੋ। ਇਹ ਹੈ ਕਿ ਜਾਂ ਕਿਹੜੀ ਫੈਮਲੀਜ਼ ਕੁਆਲੀਫਾਈ ਕਰ ਸਕਦੀਆਂ ਨੇ, ਉਸ ਦੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਨੂੰ ਇੱਕ ਵਾਰੀ ਕਾਲ ਜ਼ਰੂਰ ਕਰਿਓ। ਪਰ ਨਾਲ ਦੀ ਨਾਲ ਇਸ ਵਾਸਤੇ ਤੁਹਾਨੂੰ ਆਪਣੇ ਬੱਚੇ ਨੂੰ RESP ਪਲਾਨ ਦੇ ਵਿੱਚ ਰਜਿਸਟਰ ਕਰਨਾ ਪਵੇਗਾ। ਸੋ ਕਾਲ ਕਰਨ ਲਈ ਸਾਡਾ ਨੰਬਰ 416 930 4353। ਏਕਮ ਰੇਡੀਓ ਪ੍ਰੋਗਰਾਮ ਤੁਸੀਂ ਵੇਖੀ ਜਾ ਰਹੇ ਹੋ, ਸੁਣੀ ਜਾ ਰਹੇ ਹੋ। ਤੁਹਾਡੇ ਕੁਝ ਇੱਕ ਫੋਨ ਆਏ ਨੇ ਔਰ ਕੁਝ ਇੱਕ ਮੈਸੇਜਸ ਵੀ ਆਏ ਨੇ। ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੀ ਤਾਂ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਗਾਹੇ ਵਗਾਏ ਤੁਹਾਡੀ ਗੱਲਬਾਤ ਜਿਹੜੀ ਆ ਜਿਹੜੇ ਪ੍ਰੋਫੈਸ਼ਨਲਸ ਨੇ ਕਰਵਾਉਂਦੇ ਹੀ ਰਹੀਏ। ਕੋਵਿਡ-19 ਨੇ ਇੰਨਾ ਜ਼ਿਆਦਾ ਕਰ ਦਿੱਤਾ ਕਿ ਉਹ ਹੌਲੀ ਹੌਲੀ ਉਹਦਾ ਡਰ ਜਿਹਾ ਘਟਣੀ ਲੱਗ ਪਿਆ। ਸ਼ੁਰੂ ਦੇ ਵਿੱਚ ਵੇਖਿਆ ਕਿੱਦਾਂ ਅਸੀਂ ਰੋਜ਼ ਗੱਲ ਕਰਦੇ ਹੁੰਦੇ ਸੀ, ਇੰਨੇ ਹੋ ਗਏ ਜੀ ਕੇਸ, ਇੰਨੇ ਹੋ ਗਏ, ਹੁਣ ਇੰਨੀਆਂ ਡੈਥ ਹੋ ਗਈਆਂ, ਇੰਨੇ ਰਿਕਵਰ ਹੋ ਗਏ, ਵੈਕਸੀਨ ਕਿੰਨੇ ਚਿਰ 'ਚ ਬਣੂਗੀ। ਡਾਕਟਰ ਆਲਮਗੀਰ ਸਿੰਘ ਹੋਰੀ ਆਉਂਦੇ ਹੁੰਦੇ ਸੀ। ਅਸੀਂ ਜਿਹੜੇ ਸਾਡੇ ਬੈਂਸ ਸਾਹਿਬ ਸੀ, ਨਵਦੀਪ ਬੈਂਸ, ਉਹਨਾਂ ਨਾਲ ਗੱਲਬਾਤ ਕੀਤੀ ਔਰ ਆਨੰਦ ਸਾਹਿਬ ਨਾਲ ਗੱਲਬਾਤ ਕੀਤੀ, ਨੀਨਾ ਤਾਂਗੜੀ ਹੋਰਾਂ ਨਾਲ ਗੱਲਬਾਤ ਕੀਤੀ, ਆਪਣੇ NDP ਦੇ ਸੁਪਰੀਮੋ ਜਗਮੀਤ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ। ਜਿੱਥੇ ਵੀ ਸਾਡਾ ਵੱਸ ਚੱਲਿਆ ਅਸੀਂ ਗਵਰਨਮੈਂਟ ਔਰ ਪ੍ਰਾਈਵੇਟ ਡਾਕਟਰਸ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਹੋਇਆ ਕੀ ਕਿ ਹੌਲੀ ਡਰ ਘਟਦਾ ਹੀ ਕਿਆ ਕਰੇ ਕੀ ਬੰਦਾ, ਹੈ ਨਾ। ਇੱਕ ਦਿਨ ਮੈਂ ਪੜ੍ਹ ਰਿਹਾ ਸੀ ਕਿ ਜਿਹੜਾ ਕਰੋਨਾ ਆ ਨਾ, ਕੋਵਿਡ-19, ਇਹਦੀ ਦਹਿਸ਼ਤ ਫੁੱਫੜ ਵਰਗੀ ਆ। ਦਹਿਸ਼ਤ ਫੁੱਫੜ ਵਰਗੀ ਆ, ਦਹਿਸ਼ਤ ਬੜੀ ਆ, ਪਰ ਡਰਦਾ ਇਹ ਤੋਂ ਕੋਈ ਵੀ ਨਹੀਂ। ਫੁੱਫੜ ਵੀ ਇੱਦਾਂ ਹੀ ਹੁੰਦਾ, ਹੈ ਨਾ। ਦਹਿਸ਼ਤ ਬੜੀ ਹੁੰਦੀ ਆ ਪਰ ਡਰਦਾ ਕੋਈ ਨਹੀਂ। ਇਹ ਕਰੋਨਾ ਵੀ ਫੁੱਫੜ ਵਰਗਾ ਹੀ ਆ। ਦਹਿਸ਼ਤ ਫੈਲਾਈ ਜਾਂਦਾ ਪਰ ਡਰ ਇਹਦਾ ਚੱਕਿਆ ਗਿਆ। ਲੋਕੀ ਵੇਖ ਲਓ ਸਭ ਕੁਝ ਹੀ ਕਰੀ ਕੁਰੀ ਜਾਂਦੇ ਆ, ਕੋਈ ਨਹੀਂ ਡਰਦਾ। ਲੋਕੀ ਯੂਜ਼ ਟੂ ਹੋ ਜਾਂਦੇ ਆ। ਮੈਂ ਤੁਹਾਨੂੰ ਦੱਸਿਆ ਨਾ, ਇੱਕ ਵਾਰੀ ਮੈਂ ਇੱਕ ਕਹਾਣੀ ਪੜ੍ਹੀ ਸੀ। ਮੈਕਸੀਕੋ ਦੇ ਜੰਗਲਾਂ ਦੇ ਵਿੱਚ ਇੱਕ ਕਬੀਲਾ ਵੱਸਦਾ ਹੈ। ਇਹ ਮੈਂ ਆਥੈਂਟਿਕ ਕਿਸੇ ਕਿਤਾਬ ਦੇ ਵਿੱਚ ਪੜ੍ਹਿਆ ਸੀ ਕਿ ਇਹ ਸੱਚੀ ਆ। ਮੈਂ ਆਪ ਜਾ ਕੇ ਨਹੀਂ ਵੇਖਿਆ ਪਰ ਪੜ੍ਹਿਆ ਹੈ ਕਿ ਉੱਥੇ ਮੈਕਸੀਕੋ ਦੇ ਆਦੀਵਾਸੀ ਕੋਈ ਥੋੜ੍ਹੇ ਜਿਹੇ ਲੋਕ ਰਹਿੰਦੇ ਨੇ ਉੱਥੇ। ਉਹ ਕਹਿੰਦੇ ਜਿੱਥੇ ਵੱਸਦੇ ਆ ਨਾ, ਉੱਥੇ ਕੋਈ ਇਨਸੈਕਟ ਇੱਦਾਂ ਦੇ ਆ, ਕੁਝ ਮੱਖੀਆਂ ਇੱਦਾਂ ਦੀਆਂ ਨੇ ਕਿ ਉਹ ਜਦੋਂ ਉਹਨਾਂ ਨੂੰ ਉਹ ਬੱਚੇ ਪੈਦਾ ਹੁੰਦੇ ਆ ਬਿਲਕੁਲ ਠੀਕ ਠਾਕ ਤੰਦਰੁਸਤ ਹੁੰਦੇ ਆ। ਜਦੋਂ ਥੋੜ੍ਹੀ ਵੱਡੀ ਏਜ ਹੁੰਦੀ ਆ ਨਾ, ਉਹਨਾਂ ਨੂੰ ਉਹ ਮੱਖੀਆਂ ਕੱਟ ਦਿੰਦੀਆਂ ਅਤੇ ਉਹ ਮੱਖੀਆਂ ਦੇ ਡੰਗ ਦੇ ਨਾਲ ਇੱਦਾਂ ਹੁੰਦਾ ਕਿ ਉਹ ਅੰਨੇ ਹੋ ਜਾਂਦੇ ਆ। ਉੱਥੇ ਸਾਰੇ ਹੀ ਲੋਕ ਨੀਅਰਲੀ ਅੰਨੇ ਵੱਸਦੇ ਨੇ ਇਸ ਤਰ੍ਹਾਂ ਦੇ। ਤੋ ਸਾਇੰਟਿਸਟਾਂ ਨੇ ਕੁਝ ਕਹਿੰਦੇ ਉੱਥੇ ਕੀਤਾ ਸ਼ੁਰੂ ਤਜਰਬਾ, ਐਕਸਪੈਰੀਮੈਂਟ ਕਰਨੇ ਸ਼ੁਰੂ ਕੀਤੇ। ਪ੍ਰੋਬਲਮ ਉਹਨਾਂ ਨੂੰ ਪਤਾ ਲੱਗ ਗਈ ਕਿ ਉਹ ਮੱਖੀਆਂ ਜਿਹੜੀਆਂ ਨਾ ਉਹ ਕੰਮ ਖਰਾਬ ਕਰਦੀਆਂ। ਅਤੇ ਉਹ ਮੱਖੀਆਂ ਰਹਿੰਦੀਆਂ ਵੀ ਜਿਹੜੇ ਉਹ ਝੁੱਗੀਆਂ ਬਣਾਉਂਦੇ ਨੇ ਨਾ
ਕੰਧਾਂ ਕੱਚੀਆਂ ਮਿੱਟੀ ਦੀਆਂ, ਉਹ ਮਿੱਟੀ ਦੀਆਂ ਕੰਧਾਂ ਦੇ ਵਿੱਚ ਜਾਂ ਉਹਨਾਂ ਦੀਆਂ ਝੁੱਗੀਆਂ ਦੀਆਂ ਜਿਹੜੀਆਂ ਕੰਧਾਂ ਕੁੰਧਾਂ ਉਹਨਾਂ ਦੇ ਵਿੱਚ ਹੀ ਆਪਣੇ ਖੱਖਰ ਜਿਹੇ ਬਣਾ ਕੇ ਰਹਿੰਦੀਆਂ ਨੇ। ਅਤੇ ਉਹ ਸਾਇੰਟਿਸਟਾਂ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ 2-3 ਆਪਸ਼ਨਸ ਹੈਗੀਆਂ ਆ। ਇੱਕ ਤਾਂ ਇਹ ਆ ਕਿ ਆਪਣੇ ਘਰ ਬਿਲਕੁਲ ਸਾਨੂੰ ਡੈਮੋਲਿਸ਼ ਕਰ ਲੈਣ ਦਿਓ, ਇੱਕ ਵਾਰੀ ਏਰੀਆ ਟੋਟਲ ਡੈਮੋਲਿਸ਼ ਢਾਹ ਲੈਣ ਦਿਓ, ਅਤੇ ਢਾਹ ਕੇ ਅਸੀਂ ਸਪਰੇਅ ਸਪਰੂ ਇੱਦਾਂ ਦੀ ਕਰਦੇ ਹਾਂ ਕਿ ਉਹ ਮੱਖੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਮਾਰ ਦਾਂਗੇ, ਅਤੇ ਉਦੋਂ ਬਾਅਦ ਜਿਹੜੀ ਨਵੀਂ ਜਨਰੇਸ਼ਨ ਤੁਹਾਡੀ ਹੋਊਗੀ ਉਹ ਬਿਲਕੁਲ ਉਹਨਾਂ ਨੂੰ ਠੀਕ ਠਾਕ ਅੰਨੇ ਨਹੀਂ ਹੋਣਗੇ, ਠੀਕ ਹੋ ਜਾਣਗੇ। ਤੋ ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਇਹ ਢਾਉਣ ਦੇਣੇ ਘਰ, ਇਹ ਤਾਂ ਸਾਡੇ ਪੁਰਖਿਆਂ ਦੀਆਂ ਨਿਸ਼ਾਨੀਆਂ। ਬਹੁਤ ਸਾਰੇ ਲੋਕ ਆਪਣੇ ਵੀ ਨੇ ਇੰਡੀਆ ਦੇ ਵਿੱਚ, ਉਹ ਕਹਿੰਦੇ ਅਸੀਂ ਜ਼ਮੀਨ ਨਹੀਂ ਕਿਸੇ ਨੂੰ ਦੇਣ ਦੇਣੀ, ਸਾਡੀ ਬਾਬੇ ਦੀ ਜ਼ਮੀਨ ਆ ਜਾਂ ਪੜਦਾਦੇ ਦੀ ਆ, ਘਰ ਨਹੀਂ ਢਾਉਣ ਦਿੰਦੇ, ਉਹ ਕਹਿੰਦੇ ਇਹੀ ਰੱਖਣਾ ਪੱਕਾ। ਤੋ ਯਾਦਾਂ ਜੁੜੀਆਂ ਹੁੰਦੀਆਂ ਨੇ ਇਹ। ਤੋ ਉਹਨਾਂ ਨੇ ਵੀ ਕਿਹਾ ਵੀ ਅਸੀਂ ਘਰ ਨਹੀਂ ਗੇ ਢਾਉਣ ਦੇਣੇ, ਬਾਕੀ ਤੁਸੀਂ ਜੋ ਮਰਜ਼ੀ ਕਰ ਲਓ, ਇਹ ਸਾਡੀਆਂ ਯਾਦਾਂ ਨਾਲ ਜੁੜੇ ਹੋਏ ਨੇ। ਉਹ ਕਹਿੰਦੇ ਵੀ ਦੂਸਰੀ ਆਪਸ਼ਨ ਹੈਗੀ ਆ ਵੀ ਤੁਸੀਂ ਇੱਦਾਂ ਕਰੋ ਅਤੇ ਤੁਸੀਂ ਇਹ ਥਾਂ ਹੀ ਛੱਡ ਦਿਓ, ਇਲਾਕਾ ਛੱਡ ਦਿਓ, ਤੁਹਾਨੂੰ ਅਸੀਂ ਹੋਰ ਥਾਂ 'ਤੇ ਘਰ ਬਣਾ ਦਿੰਦੇ ਹਾਂ, ਪਏ ਰਹਿਣ ਦਿਓ। ਉਹ ਇਹ ਵੀ ਨਹੀਂ ਮੰਨੇ, ਉਹ ਕਹਿੰਦੇ ਅਸੀਂ ਆਪਣੀ ਜਨਮ ਭੂਮੀ ਛੱਡ ਕੇ ਨਹੀਂ ਜਾਣਾ ਕਿਤੇ ਵੀ, ਜਨਮ ਭੂਮੀ ਨਾਲ ਬੜਾ ਪਿਆਰ ਹੁੰਦਾ ਲੋਕਾਂ ਦਾ, ਕਹਿੰਦੇ ਨਹੀਂ ਛੱਡ ਕੇ ਜਾਣਾ। ਅਤੇ ਉਹ ਕਹਿੰਦੇ ਫਿਰ ਤੀਸਰੀ ਆਪਸ਼ਨ ਇਹ ਵੀ ਹੈਗੀ ਆ ਵੀ ਤੁਸੀਂ ਇੱਥੇ ਹੀ ਰਹੋ, ਇੱਦਾਂ ਹੀ ਰਹੀ ਚੱਲੋ ਅਤੇ ਇੱਦਾਂ ਹੀ ਅੰਨੇ ਹੋ ਕੇ ਮਰੀ ਚੱਲੋ। ਉਹ ਕਹਿੰਦੇ ਸਾਨੂੰ ਤੀਸਰੀ ਆਪਸ਼ਨ ਹੀ ਠੀਕ ਆ। ਉਹ ਹਾਲੇ ਵੀ ਕਬੀਲਾ ਕਹਿੰਦੇ ਉੱਦਾਂ ਹੀ ਵੱਸਦਾ, ਬੱਚੇ ਪੈਦਾ ਬਿਲਕੁਲ ਠੀਕ ਹੁੰਦੇ ਆ, ਪਰ ਉਸ ਤੋਂ ਕੁਝ ਸਮੇਂ ਤੋਂ ਬਾਅਦ ਉਹ ਅੰਨੇ ਹੋ ਜਾਂਦੇ ਆ। ਤੋ ਲੋਕਾਂ ਦਾ ਇਹ ਮੈਨੂੰ ਨਹੀਂ ਪਤਾ ਸਹੀ ਫੈਸਲਾ ਜਾਂ ਗਲਤ ਫੈਸਲਾ, ਪਰ ਕੁਝ ਲੋਕ ਹੁੰਦੇ ਆ ਜਿਹੜੇ ਇੱਕੋ ਥਾਂ 'ਤੇ ਖੜ੍ਹੇ ਰਹਿੰਦੇ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਦੁਨੀਆ ਪੰਧ ਨਿਬੇੜੇ ਗਾਫਲ ਤੂੰ ਦੁਸ਼ਾਲੇ ਤਾਣੇ, ਕਈ ਬੀਤੀ ਨੂੰ ਰਹਿਣ ਝੂਰਦੇ, ਉਹ ਨਹੀਂ ਲੋਕ ਸਿਆਣੇ, ਹੈ ਨਾ। ਤੋ ਬਹੁਤ ਇੱਦਾਂ ਦੇ ਸਾਡੇ ਦੋਹਰੇ ਹੁੰਦੇ ਸਨ ਜਿਹੜੇ ਅਸੀਂ ਗਾਉਂਦੇ ਹੁੰਦੇ ਸਾਂ। ਤੋ ਲਓ ਮੈਂ ਇੱਕ ਤੁਹਾਨੂੰ ਕਵਿਤਾ ਸੁਣਾਉਣਾ, ਕਵੀਸ਼ਰੀ। ਮੈਂ ਸ਼ੁਰੂ 'ਚ ਗੱਲ ਕੀਤੀ ਸੀ ਅਤੇ ਮੈਨੂੰ ਜੰਡੀਰ ਸਾਹਿਬ ਦਾ ਫੋਨ ਆਇਆ, ਕਹਿੰਦੇ ਯਾਰ ਬਹੁਤ ਵਧੀਆ ਗੱਲ ਸੀ ਵੀ ਚੰਦ ਉੱਤੇ ਹਲ ਵਾਹੁਣ ਲਈ ਜੱਟਾਂ ਨੇ ਹਿੰਮਤ ਕੀਤੀ ਹੈ। ਅੱਗੇ ਵਧਣ ਦੀ ਨਿਸ਼ਾਨੀ ਹੈ ਨਾ। ਇਹ 1970-71 ਦੇ ਵਿੱਚ ਮੇਰਾ ਖਿਆਲ ਕਵੀਸ਼ਰੀ ਇੱਥੇ ਕਿਤੇ ਲਿਖੀ ਸੀ ਜੋਗੀ ਸਾਹਿਬ ਨੇ। 1969 ਦੇ ਵਿੱਚ ਨੀਲ ਆਰਮਸਟਰੋਂਗ ਜਿਹੜਾ ਆ ਉਹ ਚੰਦਰਮਾ 'ਤੇ ਲੈਂਡ ਕੀਤਾ ਸੀ, ਪਹਿਲਾ ਸਟੈਪ ਉਹਨੇ ਚੰਦਰਮਾ 'ਤੇ ਰੱਖਿਆ ਸੀ 1969 ਦੇ ਵਿੱਚ। ਅਤੇ ਉਦੋਂ ਕਿ ਉਹਨਾਂ ਨੇ ਇਹ ਕਵੀਸ਼ਰੀ ਲਿਖੀ, ਜਦੋਂ ਉਹਨਾਂ ਨੇ ਇਹ ਕਵੀਸ਼ਰੀ ਲਿਖੀ ਨਾ ਬਾਬੇ ਬਕਾਲੇ ਮੱਸਿਆ 'ਤੇ ਉਹਨਾਂ ਨੇ ਮੈਨੂੰ ਆਪ ਦੱਸਿਆ, ਕਹਿੰਦੇ ਅਸੀਂ ਇਹ ਕਵੀਸ਼ਰੀ ਨਵੀਂ ਗਾਈ ਵੀ ਚੰਦ ਉੱਤੇ ਹਲ ਵਾਹੁਣ ਲਈ ਜੱਟਾਂ ਨੇ ਹਿੰਮਤ ਕੀਤੀ ਹੈ। ਕਹਿੰਦੇ ਸਾਡੇ ਤੋਂ ਬਾਅਦ ਨਿਹੰਗ ਸਿੰਘਾਂ ਦਾ ਜਥਾ ਇੱਕ ਲੱਗਣਾ ਸੀ, ਉਹ ਕਹਿੰਦੇ ਉੱਠੇ, ਉਹ ਬੰਦਾ ਉੱਠ ਕੇ ਕਹਿੰਦਾ ਉਹ ਜੋਗੀ ਸਿਆਂ ਮਹਾਰਾਜ ਦੀ ਹਜ਼ੂਰੀ 'ਚ ਝੂਠ ਹੀ ਬੋਲੀ ਜਾਂਦਾ ਵੀ ਤੇਰਾ ਕੀ ਖਿਆਲ ਆ, ਹੁਣ ਲੋਕ ਬਕੁੰਠ ਨੂੰ ਵਾਹ ਦਿਆ ਕਰਨਗੇ, ਉੱਥੇ ਫਸਲਾਂ ਬੀਜਣਗੇ, ਐਡਾ ਵੱਡਾ ਝੂਠ। ਤੋਂ ਬਾਅਦ ਵਿੱਚ ਜਦੋਂ ਮੈਂ ਜੋਗੀ ਸਾਹਿਬ ਲੱਭਿਆ, ਉਹ ਨਿਹੰਗ ਸਿੰਘ ਵੀ ਇਹ ਕਵੀਸ਼ਰੀ ਗਾਉਂਦਾ ਹੁੰਦਾ ਸੀ। ਤੋ ਜਦੋਂ ਨਵੀਂ ਚੀਜ਼ ਹੁੰਦੀ ਹੈ ਨਾ ਕੋਈ, ਉਹ ਐਕਸੈਪਟ ਕਰਨੀ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ। ਮੈਨੂੰ ਹੁਣ ਦੀ ਗੱਲ ਯਾਦ ਆ, 1998-99 ਦੀ ਗੱਲ ਆ, ਜਦੋਂ ਮੈਂ ਰੇਡੀਓ ਕਰਦਾ ਹੁੰਦਾ ਸਾਂ ਸ਼ੁਰੂ ਜਿਹੇ 'ਚ। ਅਸੀਂ ਉਦੋਂ ਟਾਕ ਸ਼ੋਜ਼ ਕਰਦੇ ਹੁੰਦੇ ਸਾਂ, ਬੜੇ ਲੋਕਾਂ ਦੀਆਂ ਗੱਲਾਂ ਹੋਣੀਆਂ। ਬਹੁਤ ਸਾਰੇ ਲੋਕ ਜਿਹੜੇ ਇੰਡੀਆ ਤੋਂ ਰੈਫਿਊਜੀ ਆਏ ਹੋਏ ਸਾਨੂੰ, ਇੰਡੀਆ ਜਾ ਨਹੀਂ ਸੀ ਸਕਦੇ, ਅਸੀਂ ਕਈ ਵਾਰੀ ਇੱਦਾਂ ਦੀ ਟਾਕ ਸ਼ੋਅ ਕਰਦੇ ਸੀ ਕਿ ਉਹਨਾਂ ਦੀਆਂ ਗੱਲਾਂ ਕਰਾਉਂਦੇ ਸਾਂ। ਸਾਡੇ ਨਾਲ ਇੱਕ ਸ਼ਮੀ ਜੀ ਜਾਂਦੇ ਹੁੰਦੇ ਸੀ, ਉਹ ਟੈਕਨੀਕਲੀ ਕਾਫੀ ਐਕਸਪਰਟ ਸੀ। ਉਹ ਕਹਿੰਦੇ ਵੀ ਰਿਸਰਚ ਚੱਲ ਰਹੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਫੋਨ ਦੇ ਉੱਤੇ ਜਦੋਂ ਤੁਸੀਂ ਕਾਲ ਕਰੋਗੇ, ਤੁਸੀਂ ਇੱਕ ਦੂਜੇ ਦੀ ਫੋਟੋ ਨਾਲ ਲਾਈਵ ਵੇਖਿਆ ਕਰੋਗੇ ਗੱਲਬਾਤ ਕਰਦਿਆਂ ਦੀ। ਜਦੋਂ ਅਸੀਂ ਇਹਦੇ ਉੱਤੇ ਟਾਕ ਸ਼ੋਅ ਕੀਤਾ, 90% ਲੋਕ ਕਹਿੰਦੇ ਸੀ ਕਿ ਨਹੀਂ ਇਹ ਹੋ ਨਹੀਂ ਸਕਦਾ, ਫੋਟੋ ਕਿੱਦਾਂ ਆ ਸਕਦੀ ਨਾਲੋਂ ਨਾਲ ਗੱਲ ਕਰਦਿਆਂ ਦੀ, ਇਹ ਤਾਂ ਟੈਲੀਵਿਜ਼ਨ 'ਤੇ ਮਸੀਂ ਜਿਹੜੀ ਰਿਕਾਰਡ ਕਰਕੇ ਭੇਜਦੇ ਆ, ਬਾਅਦ ਵਿੱਚ ਦੋਨੇ ਬੰਦੇ ਲਾਈਵ ਇੱਕ ਦੂਜੇ ਨਾਲ ਕਿੱਦਾਂ ਗੱਲ ਕਰ ਸਕਦੇ ਆ। ਮੰਨੀ ਨਹੀਂ ਸੀ ਲੋਕਾਂ ਨੇ। ਉਹ ਕਹਿੰਦੇ ਸੀ ਜੇ ਇੱਦਾਂ ਦਾ ਕੰਮ ਹੋ ਗਿਆ ਫਿਰ ਤਾਂ ਲੋਕਾਂ ਨੇ ਇੰਡੀਆ ਨੂੰ ਜਾਣਾ ਹੀ ਨਹੀਂ, ਇੱਥੇ ਬਹਿ ਕੇ ਰੋਜ਼ ਹੀ ਦੇਖ ਲਿਆ ਕਰਨਾ ਇੱਕ ਦੂਜੇ ਨੂੰ, ਘਰੇ ਕੀ ਕਰਦੇ ਆ, ਤੁਰੇ ਫਿਰਦੇ ਆ। ਦੇਖ ਲਓ ਅੱਜ ਉਹ ਸਾਰਾ ਕੁਝ ਹੋ ਗਿਆ, ਸਾਰਾ ਕੁਝ ਸੱਚ ਹੋ ਗਿਆ। ਬੜੀਆਂ ਐਗਜ਼ਾਮਪਲ ਨੇ ਇੱਦਾਂ ਦੀਆਂ ਜਿਨ੍ਹਾਂ ਨੂੰ ਲੋਕ ਮੰਨਦੇ ਨਹੀਂ ਸੀ, ਪਰ ਉਹ ਹੋ ਗਈਆਂ। ਜਦੋਂ ਹੋ ਗਈਆਂ ਤਾਂ ਫਿਰ ਉਹ ਕਹਿੰਦੇ ਸਾਰਾ ਕੁਝ ਰੱਬ ਦੀ ਕਿਰਪਾ ਨਾਲ ਹੀ ਹੁੰਦਾ ਹੈ। ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਕਦੇ ਸਾਇੰਟਿਸਟਾਂ ਨੂੰ ਵੀ ਮੰਨ ਲਿਆ ਕਰੋ ਜਿਨ੍ਹਾਂ ਨੇ ਇਹ ਚੀਜ਼ਾਂ ਸਾਰੀਆਂ ਬਣਾਈਆਂ ਨੇ। ਆਓ ਤੁਹਾਨੂੰ ਮੈਂ ਉਹੀ ਕਵੀਸ਼ਰੀ ਸੁਣਾਉਣਾ, ਉਹ ਚੰਦ ਉੱਤੇ ਹਲ ਵਾਹੁਣ ਲਈ ਜੱਟਾਂ ਨੇ ਹਿੰਮਤ ਕੀਤੀ ਹੈ। ਉਸ ਤੋਂ ਬਾਅਦ ਤੁਹਾਨੂੰ ਖਬਰਾਂ ਵੀ ਸੁਣਾਵਾਂਗੇ। ਉੱਠ ਸੋਹਣਿਆ ਸੁਰਤ ਸੰਭਾਲ ਜਰਾ, ਉੱਠ ਰਲ ਤੁਰਵੀਰਾਂ ਨਾਲ ਜਰਾ, ਉੱਠ ਕਰਕੇ ਦੱਸ ਕਮਾਲ ਜਰਾ, ਉਹ ਦੂਰ ਗਏ ਸਾਥੀ ਤੇਰੇ ਈ, ਉਹ ਚੰਦਰਮਾ ਦੇ ਪਹੁੰਚ ਗਏ ਕਈ ਬੱਲਿਆ ਸਾਥੀ, ਕਈ ਸ਼ਿੰਦਿਆ ਹਾਣੀ ਤੇਰੇ ਈ। ਤੱਕ ਕਿਵੇਂ ਬਾਹਰ ਆਈਆਂ ਨੇ, ਅਕਲਾਂ ਨੇ ਹੱਦਾਂ ਮਕਾਈਆਂ ਨੇ, ਪਾਈਆਂ ਨਾਲ ਰਲ ਕੇ ਪਾਈਆਂ ਨੇ, ਕੋਈ ਪਿਆਰ ਸੁਰਾਹੀ ਪੀਤੀ ਐ, ਓ
ਹਿੰਮਤਾਂ ਮਰਦਾਂ ਨੇ ਮਿਹਨਤ ਕੀਤੀ ਐ ਹੁਣ ਮੰਦਲੇ ਅੱਗੇ ਥੋੜੀ ਆ ਮਾਗੀ ਤੋਂ ਪਹਿਲਾਂ ਓਏ ਲੋਹੜੀ ਐ ਕੁਝ ਵਾਰ ਸਮੇਂ ਨੇ ਉਹ ਮੋੜੀ ਆ ਤੂੰ ਮਾਰ ਖੁਸ਼ੀ ਵੱਲ ਫੇਰੇ ਓ ਚੰਦਰਮਾ ਦੇ ਪਹੁੰਚ ਗਏ ਕੀ ਬਲਿਆ ਸਾਥੀ ਕਈ ਸ਼ਿੰਦਿਆ ਹਾਣੀ ਤੇਰੇ ਹੁਣ ਕਿਸਮਤ ਕਿਸਮਤ ਕਹੀਏ ਨਾ ਪਰ ਹੱਕ ਕਿਸੇ ਦਾ ਲਈਏ ਨਾ ਤਗੜੇ ਦੇ ਪੈਰੀਂ ਪਈਏ ਨਾ ਕਿਉਂ ਡਰ ਨਾਲ ਜੀਬਾ ਸੀਤੀ ਐ ਓ ਚੰਦ ਉੱਤੇ ਹਲਵਾਉਣ ਲਈ ਜੱਟਾਂ ਨੇ ਹਿੰਮਤਾਂ ਮਰਦਾਂ ਨੇ ਮਿਹਨਤ ਕੀਤੀ ਐ ਹਰ ਘਰ ਦੇ ਚਾਉਣੇ ਕਾਰ ਹੋਏ ਤੇ ਨੇਕ ਤੇਰੀ ਸਰਕਾਰ ਹੋਏ ਜੇ ਚਾਉਣੇ ਬਾਗ ਬਹਾਰ ਹੋਵੇ ਤੇ ਤੋੜ ਪਾਪ ਦੇ ਘੇਰੇ ਓ ਚੰਦਰਮਾ ਦੇ ਪਹੁੰਚ ਗਏ ਕਈ ਬਲਿਆ ਸਾਥੀ ਕਈ ਸ਼ਿੰਦਿਆ ਹਾਣੀ ਤੇਰੇ ਓ ਧਾਰ ਬੰਬੀ ਦੀ ਪੈਂਦੀ ਐ ਹੱਸ ਹੱਸ ਕੇ ਤੈਨੂੰ ਕਹਿੰਦੀ ਐ ਤੇਰੇ ਕੰਮ 'ਚ ਕਸਰ ਕਿਉਂ ਰਹਿੰਦੀ ਐ ਹੁਣ ਛੱਡ ਦੇ ਨੀਤ ਬਨੀਤੀ ਐ ਓ ਚੰਦ ਉੱਤੇ ਹਲਵਾਉਣ ਲਈ ਜੱਟਾਂ ਨੇ ਹਿੰਮਤਾਂ ਮਰਦਾਂ ਨੇ ਮਿਹਨਤ ਕੀਤੀ ਐ ਹਿੰਮਤ ਕਰ ਅਕਲਾਂ ਜਿੱਤ ਦੀਆਂ ਮੁੱਕ ਜਾਣ ਮੁਸ਼ਕਿਲਾਂ ਨਿੱਤ ਦੀਆਂ ਕਰ ਖੁਸ਼ੀਆਂ ਆਪਣੇ ਚਿੱਤ ਦੀਆਂ ਤੈਥੋਂ ਰੱਬ ਨੇ ਨੈਣ ਫੇਰੇ ਓ ਚੰਦਰਮਾ ਦੇ ਪਹੁੰਚ ਗਏ ਕਈ ਬੱਲਿਆ ਸਾਥੀ ਕਈ ਸ਼ਿੰਦਿਆ ਹਾਣੀ ਤੇਰੇ ਜੱਟ ਦਾ ਤਾਂ ਇਹ ਪਖਾਰੀ ਨਹੀਂ ਜਨ ਹਿੰਮਤ ਕਦੇ ਵੀ ਹਾਰੀ ਨਹੀਂ ਜੋਗੀ ਦੀ ਗੱਲ ਨਕਾਰੀ ਨਹੀਂ ਸੋਢੀ ਦੀ ਸ਼ੌਂਕੀ ਨੀਤੀ ਐ ਓ ਚੰਦ ਉੱਤੇ ਹਲਵਾਉਣ ਲਈ ਜੱਟਾਂ ਨੇ ਹਿੰਮਤਾਂ ਮਰਦਾਂ ਨੇ ਮਿਹਨਤ ਕੀਤੀ ਐ ਫਰਨੀਚਰ ਦਾ ਇੱਕ ਬਹੁਤ ਸੋਹਣਾ ਸਟੋਰ ਆਲ ਕਾਈਂਡਸ ਫਰਨੀਚਰ ਤੁਹਾਡੀ ਮਨਪਸੰਦ ਦਾ ਫਰਨੀਚਰ ਅਤੇ ਗਿਫਟ ਆਈਟਮਸ ਆਲ ਕਾਈਂਡਸ ਫਰਨੀਚਰ ਕੁਝੇ ਚ ਬੰਦ ਕੀਤਾ ਹੋਇਆ ਸਮੁੰਦਰ ਆਲ ਕਾਈਂਡਸ ਫਰਨੀਚਰ ਡਿਲੀਵਰੀ ਫਰੀ ਕਾਲ ਅਜਮੇਰ ਸਿੰਘ 416 741 4686 ਐਵਰੋ ਟਰਾਂਸਪੋਰਟ ਨੂੰ ਲੋਕਲ ਮੌਂਟਰੀਅਲ USA ਅਤੇ ਹਰ ਪਾਸੇ ਨੂੰ ਚੱਲਣ ਵਾਲੇ 1 ਸਾਲ ਦੇ ਤਜਰਬੇ ਨਾਲ ਟਰੱਕ ਡਰਾਈਵਰ ਚਾਹੀਦੇ ਹਨ ਕਾਲ ਗੁਰਨੇਕ ਖਟੜਾ 416 829 48 28 ਡਾਈਵੋਰਸ ਜਾਂ ਕਸਟਡੀ ਦੀ ਲੜਾਈ ਜ਼ਿੰਦਗੀ ਦੀ ਸਭ ਤੋਂ ਔਖੀ ਲੜਾਈ ਹੋ ਸਕਦੀ ਹੈ ਕਿਉਂਕਿ ਤੁਸੀਂ ਉਸ ਸ਼ਖਸ ਨਾਲ ਲੜ ਰਹੇ ਹੁੰਦੇ ਹੋ ਜਿਸ ਨਾਲ ਤੁਹਾਡਾ ਪਰਿਵਾਰ ਸਾਂਝਾ ਹੈ ਘਰ ਸਾਂਝਾ ਹੈ ਬੱਚੇ ਸਾਂਝੇ ਹਨ ਤੇ ਉਸ ਵਕਤ ਕਈ ਸਵਾਲ ਉੱਠਦੇ ਨੇ ਕਿ ਪ੍ਰਾਪਰਟੀ ਕਿਸ ਤੋਂ ਮਿਲੇਗੀ ਕਸਟਡੀ ਕਿਸ ਤੋਂ ਮਿਲੇਗੀ ਯਾਨੀ ਕਿ ਜ਼ਿੰਦਗੀ ਦੀ ਸਭ ਤੋਂ ਪਿਆਰੀ ਦੌਲਤ ਬੱਚੇ ਕਿਸ ਕੋਲ ਰਹਿਣਗੇ I have the answers to all these questions. I'm Tajinder Sivya from SNS Lawyers. Call me now. SNS Lawyers 416 818 4000 ਅਕਾਊਂਟਿੰਗ ਸਹੀ ਹੈ ਤਾਂ ਲਾਈਫ ਸਹੀ ਹੈ ਵੀ ਹੈਲਪ ਯੂ ਮੇਨਟੇਨ ਯੋਰ ਬਿਜ਼ਨਸ ਹੈਲਥ ਜਦੋਂ ਤੋਂ ਸਾਡੀ ਅਕਾਊਂਟਿੰਗ ਇਹਨਾਂ ਕੋਲ ਆਈ ਹੈ ਸਾਨੂੰ ਕਦੀ ਕੋਈ ਪ੍ਰੋਬਲਮ ਨਹੀਂ ਆਈ ਹਰਜੀਤ ਘੁੰਮਣ ਹਰਜੀਤ ਘੁੰਮਣ ਟੈਕਸ ਜਾਂ ਆਡਿਟਸ ਦੀਆਂ ਸਾਰੀਆਂ ਸਮੱਸਿਆਵਾਂ ਲਈ ਸਾਡੇ ਨਾਲ ਸੰਪਰਕ ਕਰੋ ਹਰਜੀਤ ਘੁੰਮਣ ਟ੍ਰੈਫਿਕ ਟਿਕਟ ਸਮਾਲ ਕਲੇਮਸ ਕਿਰਾਏਦਾਰ ਮਕਾਨ ਮਾਲਕ ਦਾ ਝਗੜਾ ਜਾਂ ਫਿਰ ਕਿਸੇ ਨੇ ਕੰਮ ਕਰਾ ਕੇ ਪੈਸੇ ਨਹੀਂ ਦਿੱਤੇ ਕਾਲ ਅਜਮੇਰ ਸਿੰਘ 647 858 4040 Starlane Painting Spray paint, hotel, motel, commercial, residential painting ਵਿੱਚ specialize ਕਰਦੇ ਨੇ Starlane Painting free estimate ਲੈਣ ਲਈ ਹੁਣੇ ਹੀ ਕਾਲ ਕਰੋ 4162304000 Starlane Painting ECI ਵੱਲੋਂ free security ਕੈਮਰਾ ਅਤੇ 6 ਮਹੀਨੇ ਦੀ free monitoring ਪ੍ਰਾਪਤ ਕਰੋ ਤੁਹਾਡੇ ਘਰ ਅਤੇ ਪਿਆਰਿਆਂ ਦੀ ਸੁਰੱਖਿਆ ਕਰਦਾ ਹੈ I feel safe. We feel safe. I feel safe with ACI. 416 333 6060 ਏਕਮ ਰੇਡੀਓ ਪ੍ਰੋਗਰਾਮ ਵੇਖੀ ਜਾ ਰਹੇ ਹੋ ਸੁਣੀ ਜਾ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋਸਨ ਰੈਨੋਵੇਸ਼ਨ ਨਾਲ ਸੰਪਰਕ ਕਰਨਾ ਹੈ ਜੀ ਤੁਸੀਂ ਜੇਕਰ ਤੁਸੀਂ ਘਰ ਦੀ ਬੇਸਮੈਂਟ ਬਣਾਉਣੀ ਹੈ ਜਾਂ ਆਪਣੇ ਘਰ ਨੂੰ ਅਪਗ੍ਰੇਡ ਕਰਨਾ ਹੈ ਸੋ ਅਪਗ੍ਰੇਡ ਜ਼ਰੂਰ ਘਰ ਨੂੰ ਕਦੇ ਕਦੇ ਜਿਵੇਂ ਮੈਂ ਦੱਸਿਆ ਨਾ ਖੜਾ ਤਾਂ ਪਾਣੀ ਖਰਾਬ ਹੋ ਜਾਂਦਾ ਸੋ ਚੇਂਜ ਹੋਣੀਆਂ ਚਾਹੀਦੀਆਂ ਆਪਣਾ ਹੀ ਘਰ ਤੁਹਾਨੂੰ ਇੱਦਾਂ ਲੱਗੇ ਕਿ ਤੁਸੀਂ ਨਵੇਂ ਘਰ ਵਿੱਚ ਆਏ ਹੋ ਕੰਧਾਂ ਦਾ ਰੰਗ ਹੀ ਚੇਂਜ ਕਰ ਦਿਓ ਹੋਰ ਨਹੀਂ ਤਾਂ ਨਿੱਕੀਆਂ ਚੇਂਜਸ ਹੋਣੀਆਂ ਚਾਹੀਦੀਆਂ ਸੋ ਕਾਲ ਕਰੋ ਨਰਿੰਦਰ ਸਿੰਘ ਜੋਸਨ ਨੂੰ ਫਰੀ ਐਸਟੀਮੇਟ ਹੈ ਔਰ ਐਸਟੀਮੇਟ ਵੀ ਇੰਨਾ ਚੰਗਾ ਮੈਂ ਪਿਛਲੇ ਦਿਨਾਂ 'ਚ ਵੀ ਦੱਸਿਆ ਸੀ ਮੈਂ ਥੋੜ੍ਹਾ ਜਿਹਾ ਕੰਮ ਕਰਵਾਇਆ ਐਸਟੀਮੇਟ ਜਦੋਂ ਲਿਆ ਮੈਂ ਸ਼ਾਪ ਅਰਾਊਂਡ ਕਰਦਾ ਹੁੰਦਾ ਇੱਦਾਂ ਦੀਆਂ ਤੋ ਤਕਰੀਬਨ 60-40 ਦਾ ਫਰਕ ਸੀਗਾ ਮਤਲਬ ਕਿ 40% ਦੂਸਰਿਆਂ ਨਾਲੋਂ ਘੱਟ ਐਸਟੀਮੇਟ ਅਤੇ ਨਾਲ ਕੰਮ ਜਿਹੜਾ ਉਹ ਪੂਰਾ ਜੋ ਮੈਂ ਕਿਹਾ ਉੱਦਾਂ ਦਾ ਹੀ ਤੁਸੀਂ ਵੀ ਕਰਕੇ ਵੇਖ ਲਓ ਕਾਲ ਕਰਾਉਣਾ ਬਾਅਦ 'ਚ ਆ ਪਹਿਲਾਂ ਐਸਟੀਮੇਟ 'ਤੇ ਉਹਨਾਂ ਦਾ ਕੀਤਾ ਹੋਇਆ ਕੰਮ ਦੇਖ ਲਓ
437 488 55 55 ਨੰਬਰ ਹੈ ਨਰਿੰਦਰ ਦਾ। 414374888585। ਦੂਸਰੀ ਮੈਂ ਗੱਲ ਕਰਦਾ ਹੁੰਦਾ ਜੈਗ ਬਦਵਾਲ ਦੀ। ਜੈਗ ਬਦਵਾਲ CGA ਨੇ, ਚਾਰਟਰਡ ਅਕਾਊਂਟੈਂਟ ਨੇ। 10 ਸਾਲ ਦੇ ਕਰੀਬ ਉਹਨਾਂ ਨੇ ਰੈਵਨਿਊ ਕੈਨੇਡਾ ਦੇ ਨਾਲ ਕੰਮ ਕੀਤਾ, ਸਰਕਾਰੀ ਜੋਬ। ਇੱਥੋਂ ਦੇ ਪੜ੍ਹੇ ਲਿਖੇ ਨੇ ਉਹ, ਅੰਗਰੇਜ਼ੀ ਪੰਜਾਬੀ ਵੀ ਪੂਰੀ ਬੋਲਦੇ ਆ ਔਰ ਐਂਟਰਟੇਨਰ ਵੀ ਨੇ ਪੂਰੇ, ਰੇਡੀਓ TV ਦੇ ਬਾਰੇ 'ਚ ਬੜਾ ਕੁਝ ਜਾਣਦੇ ਆ। ਤੋ ਉਹਨਾਂ ਕੋਲੋਂ ਤੁਸੀਂ ਟੈਕਸ ਆਪਣਾ ਭਰਵਾਓ ਤਾਂ ਤੁਹਾਡੇ ਹਜ਼ਾਰਾਂ ਡਾਲਰ ਜਿਹੜੇ ਟੈਕਸ ਦੇ ਉਹ ਬਚ ਸਕਦੇ ਨੇ। ਅਸੀਂ ਕਈ ਵਾਰੀ $20 ਦਾ ਟੈਕਸ ਭਰ ਕੇ ਬਹੁਤ ਸਾਰੇ ਜਿਹੜੇ ਕਲੇਮ ਹੁੰਦੇ ਨੇ ਟੈਕਸ ਦੇ ਉਹ ਛੱਡ ਦਿੰਦੇ ਹਾਂ, ਸਾਨੂੰ ਪਤਾ ਹੀ ਨਹੀਂ ਹੁੰਦਾ। ਤੋ ਉਹ ਸਾਰੇ ਹੀ ਕਲੇਮ ਲਓ ਆਪਣੇ ਔਰ ਟੈਕਸ ਬਚਾਓ ਮੈਕਸੀਮਮ। ਸੋ ਕਾਲ ਜੈਗ ਬਦਵਾਲ। ਕਮਰਸ਼ੀਅਲ ਪਰਸਨਲ ਟੈਕਸ ਭਰਨਾ ਹੈ ਜਾਂ ਕੋਈ ਆਡਿਟਿੰਗ ਆ ਗਈ ਹੈ ਕਿਸੇ ਕਾਰਪੋਰੇਸ਼ਨ ਦੀ ਤਾਂ ਕਾਲ ਕਰੋ 416 571 9997 416 571 9997। 4 ਬੈਡਰੂਮ ਦਾ ਇੱਕ ਘਰ ਹੈ ਜੀ ਅਵੇਲੇਬਲ ਸਕਾਰਬਰੋ ਦੇ ਵਿੱਚ। ਬੇਸਮੈਂਟ ਇਹਦੀ ਬਣੀ ਹੋਈ ਹੈ। ਜੇ ਲੈਣਾ ਹੈ ਤਾਂ ਕਾਲ ਕਰੋ ਤੁਸੀਂ ਆਪਣੇ ਗੋਪਾਲ ਸਿੰਘ ਰਾਣੂ ਹੋਰਾਂ ਨੂੰ। ਗੋਪਾਲ ਸਿੰਘ ਰਾਣੂ ਹੋਰਾਂ ਦਾ ਮੈਂ ਨੰਬਰ ਤੁਹਾਨੂੰ ਦੇ ਦੇਣਾ। ਉਹਨਾਂ ਕੋਲ 2-3 ਬੈਡਰੂਮ ਦੇ, 2 ਐਂਡ 3 ਬੈਡਰੂਮ ਦੇ ਟਾਊਨ ਹਾਊਸ ਵੀ ਨੇ ਬਰੈਂਪਟਨ ਦੇ ਵਿੱਚ, ਹਾਈਵੇ 410 ਐਂਡ ਬੋਵੇਡ ਦੇ ਨੇੜੇ ਤੇੜੇ। ਨੰਬਰ ਹੈ ਉਹਨਾਂ ਦਾ ਜੀ 647 294 0567। ਪਿਆਜ਼ ਲੈਣੇ ਤੁਸੀਂ ਓਨੀਅਨ ਰੈੱਡ ਜਾਂ ਯੈਲੋ ਤਾਂ ਫਿਰ ਗੁਰਜੋਤ ਨੂੰ ਕਾਲ ਕਰੋ ਜੀ। ਗੁਰਜੋਤ ਨੂੰ ਤੁਹਾਡੇ ਘਰੇ ਪਿਆਜ਼ ਛੱਡ ਕੇ ਜਾਣਗੇ ਔਰ ਇਹ ਪਿਆਜ਼ 6-7 ਮਹੀਨੇ ਤੱਕ ਖਰਾਬ ਨਹੀਂ ਹੁੰਦੇ ਔਰ ਤਾਜ਼ੇ ਪਿਆਜ਼ ਹੋਣਗੇ ਫਾਰਮ 'ਚੋਂ ਪੱਟੇ ਹੋਏ। ਜੇ ਕੰਮ ਕਰਨਾ ਇਹਨਾਂ ਨਾਲ ਤਾਂ ਵੀ ਕਾਲ ਕਰ ਲਓ। ਫਾਰਮਾਂ 'ਚ ਕੰਮ ਕਰਨਾ ਹੈ, ਲੈ ਕੇ ਵੀ ਜਾਂਦੇ ਆ, ਛੱਡ ਕੇ ਵੀ ਜਾਂਦੇ ਆ। 647 278 53 94 6472785394। ਮੈਨੂੰ ਕੈਵਨ ਯਾਰਡ ਹੋਰਾਂ ਦਾ ਮੈਸੇਜ ਆਇਆ, ਕਹਿੰਦੇ ਬਹੁਤ ਵਧੀਆ ਆਪਣੀ ਗੱਲਬਾਤ ਹੋਈ ਹੈ ਔਰ ਦੁਬਾਰਾ ਵੀ ਆਪਾਂ ਕਰਦੇ ਰਹਾਂਗੇ। ਸੋ ਮੈਨੂੰ ਵੀ ਚੰਗਾ ਲੱਗਦਾ। ਹੋਰ ਕਿਸੇ ਨੇ ਵੀ ਗੱਲਬਾਤ ਕਰਨੀ ਹੋਵੇ, ਕੋਈ MP, ਕੋਈ MPP, ਕੋਈ ਮਿਨਿਸਟਰ ਜਾਂ ਕੋਈ ਮਿਨਿਸਟਰ ਦੇ ਥੱਲੇ ਕੰਮ ਕਰਨ ਵਾਲਾ, ਕੋਈ ਵੀ ਗੱਲ ਕਰ ਸਕਦਾ ਹੈ। ਮਨਿੰਦਰ ਸਿੱਧੂ ਹੋਰੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਵੱਡਾ ਅਹੁਦਾ ਮਿਲਿਆ ਹੈ। ਮਨਿੰਦਰ ਸਿੱਧੂ ਮੇਰੀ ਪਿਛਲੇ ਦਿਨੀ ਬੰਤ ਨਿੱਜਰ ਭਾਜੀ ਹੋਰਾਂ ਨਾਲ ਗੱਲਬਾਤ ਕੀਤੀ ਸੀ। ਉਹਨਾਂ ਦੇ ਸਨ ਇਨ ਲਾਅ ਨੇ। ਤੋ ਬੜੀ ਮਿਹਨਤ ਕੀਤੀ ਸਾਰਿਆਂ ਨੇ ਜਦੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ। ਤੋ ਜਦੋਂ ਆਪਣੇ ਹੱਥੀਂ ਲਾਏ ਹੋਏ ਬੂਟੇ ਫਲ ਦਿੰਦੇ ਨੇ, ਉਹਨਾਂ ਨੂੰ ਫਰੂਟ ਆਉਂਦਾ ਹੈ, ਤੋ ਡੈਫੀਨੈਟਲੀ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਅਸੀਂ ਦ ਗ੍ਰੇਟ ਫਰੈਂਡਸ ਕਲੱਬ ਵੱਲੋਂ, ਮੇਜਰ ਸਿੰਘ ਨੱਤ ਹੋਰਾਂ ਵੱਲੋਂ, ਪਾਪੂਲਰ ਟਾਇਰ ਦੀ ਸਾਰੀ ਟੀਮ ਵੱਲੋਂ, ਸਰਾਏ ਟਰੱਕਿੰਗ ਵੱਲੋਂ ਔਰ ਰਾਣਾ ਸਿੱਧੂ, ਬਿੱਲਾ ਸਿੱਧੂ ਹੋਰਾਂ ਵੱਲੋਂ, ਸਪਰੈਂਜ਼ਾ ਬੈਂਕਟ ਹਾਲ, ਸਾਰੇ ਹੀ ਜਿੰਨੇ ਦ ਫਰੈਂਡਸ ਕਲੱਬ ਦੇ ਮੈਂਬਰ ਨੇ, ਜਗਦੀਸ਼ ਸਿੰਘ ਗਰੇਵਾਲ ਹੋਰੀ, ਉਹਨਾਂ ਵੱਲੋਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਆ। ਇਹ ਵੱਡੀ ਜ਼ਿੰਮੇਵਾਰੀ ਮਿਲੀ ਆ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ। ਮਨਿੰਦਰ ਸਿੱਧੂ ਹੋਰਾਂ ਨੂੰ ਮੇਰੇ ਵਾਲੇ ਹਲਕੇ ਤੋਂ ਉਹ ਬਰੈਂਪਟਨ ਤੋਂ MP ਨੇ, ਮੈਂਬਰ ਪਾਰਲੀਮੈਂਟ ਨੇ, ਚੜ੍ਹਦੀ ਉਮਰ ਹੈ, ਹਾਲੇ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਉਹਨਾਂ ਤੋਂ। ਬੰਤ ਨਿੱਜਰ ਭਾਜੀ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕ। ਤੁਸੀਂ ਬਹੁਤ ਮਿਹਨਤ ਕੀਤੀ ਔਰ ਅਸੀਂ ਇੱਕ ਵਾਰ ਫਿਰ ਬਹੁਤ ਬਹੁਤ ਉਹਨਾਂ ਨੂੰ ਮੁਬਾਰਕ ਦਿੰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕੋਵਿਡ ਥੋੜ੍ਹਾ ਜਿਹਾ ਠੀਕ ਹੁੰਦਾ ਅਤੇ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਲਓ ਜੀ, ਫਿਰ ਖਬਰਾਂ ਸੁਣ ਲਈਏ ਪੰਜਾਬ ਤੋਂ, ਉਸ ਤੋਂ ਬਾਅਦ ਅਗਲੀਆਂ ਗੱਲਾਂ। ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਪੇਸ਼ ਨੇ ਕੁਝ ਖਾਸ ਖਬਰਾਂ। ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਪ੍ਰੋਫੈਸਰ ਕੇਵਲ ਸਿੰਘ ਨੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਦਾ ਮਕਸਦ ਲੋਕਾਂ ਦੀ ਸੇਵਾ ਕਰਨਾ ਹੁੰਦਾ ਹੈ, ਨਾ ਕਿ ਉਹਨਾਂ ਨੂੰ ਤੰਗ ਕਰਨਾ। ਉਹਨਾਂ ਕਿਹਾ ਹੈ ਕਿ ਕੇਂਦਰ ਸਰਕਾਰ ਤਾਨਾਸ਼ਾਹੀ ਫਰਮਾਨ ਜਾਰੀ ਕਰਕੇ ਆਮ ਲੋਕਾਂ ਨੂੰ ਦੁਖੀ ਕਰ ਰਹੀ ਹੈ ਤੇ ਧੱਕੇ ਨਾਲ ਇਹ ਤਿੰਨੋਂ ਕਾਨੂੰਨ ਲੋਕਾਂ ਉੱਤੇ ਮੜੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਇਹਨਾਂ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਹੈ, ਕਿਉਂਕਿ ਕੇਂਦਰ ਸਰਕਾਰ ਦੁਆਰਾ ਜਾਰੀ ਕੀਤੇ ਗਏ ਇਹ ਕਾਨੂੰਨ ਉਹਨਾਂ ਦੇ ਤਾਨਾਸ਼ਾਹੀ ਰਵੱਈਏ ਦਾ ਪ੍ਰਤੀਕ ਨੇ। ਪੰਜਾਬ ਵਿੱਚ ਦੇਰ ਰਾਤ ਪਏ ਮੀਂਹ ਨੇ ਕਿਸਾਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਮੀਂਹ ਨਾਲ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਹੈ। ਪੰਜਾਬ ਵਿੱਚ ਕਣਕ ਦੀ ਫਸਲ ਪੱਕਣ ਲਈ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਇਸ ਬੇਮੌਸਮੀ ਪਏ ਮੀਂਹ ਨੇ ਕਾਫੀ ਕਣਕ ਜ਼ਮੀਨ ਤੇ ਵਿਛਾ ਦਿੱਤੀ ਹੈ, ਜਿਸ ਦੇ ਨਾਲ ਜਿੱਥੇ ਕਣਕ ਦੇ ਝਾੜ ਵਿੱਚ ਵੱਡਾ ਅਸਰ ਪਏਗਾ, ਉੱਥੇ ਹੀ ਕਣਕ ਦੀ ਕਟਾਈ ਲਈ ਮਹਿੰਗੀ ਲੇਬਰ ਤੇ ਕੰਬਾਈਨ ਨੂੰ ਵੱਧ ਪੈਸੇ ਦੇਣੇ ਪੈਣਗੇ।
ਦੱਸ ਦਈਏ ਕਿ ਪੰਜਾਬ ਵਿੱਚ ਕੱਲ ਤੋਂ ਹੀ ਮੀਂਹ ਗੜੇਮਾਰੀ ਚੱਲ ਰਹੀ ਹੈ, ਜਿਸ ਦਾ ਕਣਕ ਦੀ ਫਸਲ ਨੂੰ ਕਾਫੀ ਨੁਕਸਾਨ ਪੁੱਜਾ ਹੈ। ਦੇਸ਼ ਵਿੱਚ ਕਰੋਨਾ ਵਾਇਰਸ ਨਵੇਂ ਰਿਕਾਰਡ ਤੋੜ ਰਿਹਾ ਹੈ। ਪਿਛਲੇ 24 ਘੰਟਿਆਂ ਵਿੱਚ ਇਸ ਵਾਇਰਸ ਦੀ ਲਾਗ ਦੇ 46,951 ਮਾਮਲੇ ਸਾਹਮਣੇ ਆਏ ਨੇ, ਜੋ ਇਸ ਸਾਲ ਦੇ ਇੱਕ ਦਿਨ ਦੇ ਵਿੱਚ ਆਉਣ ਵਾਲੇ ਸਭ ਤੋਂ ਵੱਧ ਮਾਮਲੇ ਨੇ। ਮਾਹਰਾਂ ਦੇ ਮੁਤਾਬਕ ਇਹ ਦੂਜੀ ਲਹਿਰ ਪਹਿਲੀ ਨਾਲੋਂ ਜ਼ਿਆਦਾ ਘਾਤਕ ਹੈ। ਇਸ ਦੂਜੀ ਲਹਿਰ ਵਿੱਚ ਮਰਨ ਵਾਲਿਆਂ ਦੀ ਗਿਣਤੀ ਮਹਾਰਾਸ਼ਟਰ ਮਗਰੋਂ ਪੰਜਾਬ ਵਿੱਚ ਸਭ ਤੋਂ ਵੱਧ ਹੈ। ਮਾਰਚ ਮਹੀਨੇ ਵਿੱਚ ਮੌਤ ਦੀ ਦਰ 4.5% ਪੁੱਜ ਚੁੱਕੀ ਹੈ, ਜਦਕਿ ਇਸ ਤੋਂ ਪਹਿਲਾਂ ਲਹਿਰ ਵਿੱਚ ਇਹ ਅੰਕੜਾ 3.21% ਦਰਜ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਆ ਕੇ ਚੋਣ ਬਿਗੁਲ ਵਜਾ ਦਿੱਤਾ ਹੈ। ਬੇਸ਼ੱਕ ਉਹ ਕਿਸਾਨ ਮਹਾਪੰਚਾਇਤ ਨੂੰ ਸੰਬੋਧਨ ਕਰਨ ਪੁੱਜੇ ਸੀ, ਪਰ ਨਾਲ ਹੀ ਉਹਨਾਂ ਨੇ ਪੰਜਾਬੀਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੀ ਅਪੀਲ ਵੀ ਕੀਤੀ ਹੈ। ਇਸ ਮੌਕੇ ਕੇਜਰੀਵਾਲ ਨੇ ਪੰਜਾਬੀਆਂ ਲਈ ਵਾਅਦਿਆਂ ਦੀ ਝੜੀ ਲਾਉਂਦਿਆਂ ਕਿਹਾ ਕਿ ਆਪ ਦੀ ਸਰਕਾਰ ਬਣਨ ਤੇ ਸੂਬੇ ਦੇ ਲੋਕਾਂ ਨੂੰ ਦਿੱਲੀ ਦੀ ਤਰਜ਼ ਉੱਤੇ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜੋ ਕੀਤੇ ਹੋਏ ਵਾਅਦੇ ਪੂਰਾ ਕਰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਸਰਕਾਰ ਬਣਨ ਤੇ ਆਮ ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਜਾਏਗੀ। ਕਿਸਾਨੀ ਸੰਘਰਸ਼ ਨੂੰ ਲੈ ਕੇ ਨਵੀਆਂ ਰਣਨੀਤੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਇਸੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੇ ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਅਪੀਲ ਕੀਤੀ ਹੈ ਕਿ ਕਰਨਾਟਕ ਦੇ ਕਿਸਾਨ ਖੇਤੀ ਕਾਨੂੰਨਾਂ ਦੇ ਖਿਲਾਫ ਰੋਸ ਜ਼ਾਹਰ ਕਰਨ ਲਈ ਬੰਗਲੌਰ ਨੂੰ ਟਰੈਕਟਰਾਂ ਦੇ ਨਾਲ ਘੇਰ ਲੈਣ। ਉਹਨਾਂ ਨੇ ਕਿਹਾ ਹੈ ਕਿ ਕਰਨਾਟਕ ਦੇ ਕਿਸਾਨ ਹੁਣ ਬੰਗਲੌਰ ਨੂੰ ਸੰਘਰਸ਼ ਦਾ ਕੇਂਦਰ ਬਣਾ ਦੇਣ, ਜਿਵੇਂ ਕਿ ਦਿੱਲੀ ਬਣਿਆ ਹੋਇਆ ਹੈ। ਟਿਕੈਤ ਨੇ ਕਿਹਾ ਹੈ ਕਿ ਜਦ ਤੱਕ ਤਿੰਨੋਂ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਤਦ ਤੱਕ ਕਿਸਾਨਾਂ ਨੂੰ ਕਰਨਾਟਕ ਵਿੱਚ ਵੀ ਸੰਘਰਸ਼ ਜਾਰੀ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਭਾਵੇਂ ਸੰਘਰਸ਼ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਹੈ, ਪਰ ਹੋਰ ਵੀ ਵਿਵਾਦਿਤ ਬਿੱਲ ਨੇ ਜੋ ਕਿਸਾਨਾਂ ਦੀ ਜ਼ਮੀਨ ਹਥਿਆਉਣ, ਉਹਨਾਂ ਨੂੰ ਦਿਹਾੜੀਦਾਰਾਂ ਵਜੋਂ ਕੰਮ ਕਰਨ ਦੇ ਲਈ ਮਜਬੂਰ ਕਰਨ ਵਾਲੇ ਨੇ, ਜਿਨ੍ਹਾਂ ਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ। ਇਹ ਸਨ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਨਵੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਦਿਓ ਇਜਾਜ਼ਤ। ਧੰਨਵਾਦ। ਇਸ ਸੈਗਮੈਂਟ ਦੇ ਸਪਾਂਸਰ ਹਨ ਪੰਜਾਬ ਇੰਸ਼ੋਰੈਂਸ, ਬਰਾੜ ਦਾ ਸ਼ੇਰਾਟਾ ਅਤੇ ਏਸ਼ੀਅਨ ਫੂਡ ਸੈਂਟਰ ਦੀਆਂ 10 ਲੋਕੇਸ਼ਨ। Asian Food Center, वाह क्या बात। Asian Food Center, Asian Food Center ते आइने सस्ते दाम, जिथे हर चीज दी है क्वालिटी लाजवाब। हार गई महंगाई, जीते हम हर क्या रेसिपी चेंज की है? नहीं, मैंने चेंज किया है, सिर्फ शॉपिंग की जाएगी। Asian Food Center, वाह क्या बात। Asian Food Center। ਏਕਮ ਰੇਡੀਓ ਪ੍ਰੋਗਰਾਮ ਤੁਸੀਂ ਵੇਖੀ ਜਾ ਰਹੇ ਹੋ, ਸੁਣੀ ਜਾ ਰਹੇ ਹੋ। ਟਾਈਮ ਦਾ ਪਤਾ ਨਹੀਂ ਲੱਗਾ ਜਦੋਂ ਖਤਮ ਹੋ ਚੱਲਿਆ ਅੱਜ ਦੇ ਪ੍ਰੋਗਰਾਮ ਦਾ। ਸਵੀਟ ਮਹਿਲ ਦਾ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਕਿਸੇ ਨੇ ਵੀ ਤੁਸੀਂ ਵਧੀਆ ਖਾਣ ਨੂੰ ਜੀ ਕਰਦਾ ਹੋਵੇ, ਦੁਪਹਿਰਾ ਹੁਣ ਲੰਚ ਕਰਨਾ ਹੋਵੇ ਕਿਸੇ ਨੇ, ਜਾਂ ਫਿਰ ਡਿਨਰ ਦੇ ਲਈ ਤੁਸੀਂ ਘਰ ਨੂੰ ਲੈ ਕੇ ਖਾਣਾ ਜਾਣਾ ਹੈ, ਤਾਂ ਕਾਲ ਕਰੋ ਇੱਕ ਸੁੱਖਾ ਕੰਗ ਐਂਡ ਟੀਮ ਨੂੰ। ਵੈਜੀਟੇਰੀਅਨ ਜਾਂ ਨੋਨ ਵੈਜੀਟੇਰੀਅਨ ਦੋਵੇਂ ਤਰ੍ਹਾਂ ਦਾ ਫੂਡ ਜਿਹੜਾ ਪੂਰਾ ਵਧੀਆ ਬਣਾਇਆ ਜਾਂਦਾ ਹੈ। ਟੇਸਟ ਬਹੁਤ ਕਮਾਲ ਦਾ। ਇੱਕ ਵਾਰੀ ਤੁਸੀਂ ਉੱਥੋਂ ਲੈਣ ਲੱਗ ਪਏ ਫਿਰ ਨਹੀਂ ਹੋਰ ਕਿਤੇ ਜਾਂਦੇ। ਮਠਿਆਈਆਂ ਜਿੱਦਾਂ ਦੀਆਂ ਮਰਜ਼ੀ ਲੈਣੀਆਂ ਹੋਣ, ਜੇ ਕੋਈ ਖੁਸ਼ੀ ਦਾ ਸਮਾਗਮ ਆ, ਲੱਡੂ ਜਿਹੜੇ ਆ ਨਾ, ਉਹ ਸਾਡਾ ਇੱਕ ਮਾਰਕ ਬਣਿਆ ਹੋਇਆ, ਟ੍ਰੇਡ ਮਾਰਕ ਪੰਜਾਬੀਆਂ ਦਾ, ਜਿਹੜਾ ਸਿੰਬਲ ਆ ਕਿ ਖੁਸ਼ੀ ਦੇ ਮੌਕੇ 'ਤੇ ਲੱਡੂ ਜ਼ਰੂਰ ਵੰਡਣੇ ਚਾਹੀਦੇ ਆ। ਦੇਸੀ ਘਿਓ ਦੇ ਲੱਡੂ ਬਣਾ ਸਕਦੇ ਹੋ। ਮੈਨੂੰ ਜਾਣਦੇ ਨਹੀਂ ਇੱਕ ਬੰਦੇ, ਉਹ ਕਹਿੰਦੇ ਆਪ ਬਣਾਉਣੇ ਆ। ਮੈਂ ਕਿਹਾ ਸਵੀਟ ਮਹਿਲ ਤੋਂ ਬਣਾ ਲਾ। ਜਦੋਂ ਤੁਸੀਂ ਪੁੱਛਿਆ ਕਹਿੰਦੇ ਨਹੀਂ ਆਪ ਬਣਾਉਣੇ ਘਰ ਦੇ, ਕਹਿੰਦੇ ਉਦੋਂ ਵੱਧ ਪੈਸੇ ਲਾਤੇ। ਤੋ ਉਹ ਪ੍ਰੋਫੈਸ਼ਨਲ ਨੇ, ਉਹਨਾਂ ਨੂੰ ਪਤਾ ਕਿੱਦਾਂ ਬਣਾਉਣੇ ਆ, ਹੈ ਨਾ। ਤੋ ਕਾਲ ਕਰ ਲਿਓ ਸੁੱਖਾ ਕੰਗ ਜੀ ਨੂੰ, ਟੇਕ ਆਊਟ ਕਰ ਸਕਦੇ ਹੋ ਜਾਂ ਕੇਟਰਿੰਗ ਕਰਵਾ ਸਕਦੇ ਹੋ। 680 ਰੈਕਸਟੇਲ ਬੁਲੇਵਰਡ, ਨੰਬਰ ਹੈ 416 679 9191 'ਤੇ ਫੋਨ ਕਰ ਲੈਣਾ। ਤੋ ਲਓ ਜੀ, ਸਮਾਂ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਉਹ ਸਮਾਪਤ ਹੈ। ਜੇ ਸਭ ਕੁਝ ਠੀਕ ਠਾਕ ਰਿਹਾ ਤੇ ਕੱਲ੍ਹ ਦੇ ਪ੍ਰੋਗਰਾਮ 'ਚ ਦੁਬਾਰਾ ਫਿਰ ਮੁਲਾਕਾਤ 3 ਵਜੇ ਤੁਹਾਡੇ ਨਾਲ ਕਰਾਂਗੇ। ਉਹਨੇ ਚਿਰ ਲਈ ਕੋਈ ਵੀ ਤੁਸੀਂ ਗੱਲਬਾਤ ਸਾਡੇ ਨਾਲ ਕਰਨੀ ਹੋਵੇ 905 612 13 14 13 13
ਜਾਂ ਫਿਰ 416 425 26 27। ਕੁਝ ਐਡਵਰਟਾਈਜ਼ਮੈਂਟ ਦੀ ਜ਼ਰੂਰਤ ਹੈ ਸਾਨੂੰ। ਜੇਕਰ ਤੁਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਰੇਡੀਓ 89.5 FM, ਟੈਲੀਵਿਜ਼ਨ ਵਿਜ਼ਨ 'ਤੇ, ਟੈਲੀਵਿਜ਼ਨ IPTV 24 ਘੰਟੇ, ਜਾਂ ਫਿਰ ਫੇਸਬੁੱਕ ਚੈਨਲ, YouTube ਚੈਨਲ, ਤੁਸੀਂ ਵੇਖੋ ਸੀ ਜਾ ਕੇ। ਇੰਡੀਆ ਤੋਂ ਤਾਂ ਸਾਨੂੰ ਐਡਾਂ ਮਿਲਣ ਲੱਗ ਪਈਆਂ ਹੁਣ ਉਹਦੇ 'ਤੇ, ਤੋਂ ਇੱਥੇ ਵੀ ਮਿਲਣ ਲੱਗ ਜਾਣਗੀਆਂ। ਸੋ ਕਾਫੀ ਲੋਕ ਲੱਖਾਂ ਦੇ ਵਿੱਚ ਵੇਖਣ ਲੱਗ ਪਏ ਆ। ਸੋ ਕੱਲ੍ਹ ਨੂੰ ਮਿਲਣ ਦੀ ਉਮੀਦ ਦੇ ਨਾਲ ਅੱਜ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਚ ਕਹੂੰ ਸੁਣ ਲਿਓ ਸਭ ਹੈ ਜਨ ਪ੍ਰੇਮ ਕੀਓ, ਤਿਨਹੀ ਪ੍ਰਪਾਇਓ। ਸਤਿ ਸ੍ਰੀ ਅਕਾਲ। ਖਿੜ ਖਿੜ ਹੱਸਦੀ ਦੇ ਨਿਕਰ ਜਾਣ ਨਾ ਚੰਦਰੀਏ ਹਾਸੇ, ਓਏ ਅੱਧਾ ਸ਼ਹਿਰ ਤੂੰ ਲੁੱਟਿਆ, ਅੱਧਾ ਸ਼ਹਿਰ ਤੂੰ ਲੁੱਟਿਆ, ਅੱਧਾ ਲੁੱਟ ਲਿਆ ਤੇਰੇ ਨੀ ਦੰਦਾਂ ਸੇ। ਖਿੜ ਖਿੜ ਹੱਸਦੀ ਦੇ ਨਿਕਰ ਜਾਣ ਨਾ ਚੰਦਰੀਏ ਹਾਸੇ।